धर्म हरेक का परसनल है। जो गल देश की आएगी उदो धर्म जात की गल नहीं होगी। धर्म अपने घर तक रखो, जिन्हों मनना मनना चाहे सिख धर्म मनो, हिंदू मनो, मुसलमान मनो, अपने घर तक। जो गल देश की होगी तो थोड़ा राष्ट्र धर्म एक डूंगी सोच, क्योंकि जे असं धर्मों की लड़ाई, क्योंकि हिंदुस्तान की जो पुरानी गल भी कर लीए तो इतने जिन्हें इनवेट्स हुए ने इंडिया के धर्मों की लड़ाई तो हुई है, और धर्मों के कई उपर नीचे हुए ने, चाहे वह श्री अपने गुरु तेग बहादुर जी के टाइम की गल कर लीए, चाहे औरंगजेब के टाइम की, जो उस तो पहली गल भी कर लीए, तो उन्होंने जो सोचा कि एक नवी सोच लैके आनी, नवी सोच सब तो पहला उन्होंने स्टैप रखिया कि धर्म थोड़ा परसनल है घर तक, जो देश की गल तो राष्ट्र धर्म। अज भी असं उत्थे खड़े जिथे 1931 च खड़े थे जी। होया की है, जो श्री सरदार भगत सिंह उन्होंने सोच सी, सिर्फ उही 100% मैं कह सकता कि ना 101 ना 99 कि गोरे अफसर चल जाएंगे, काले आ जाएंगे, सिस्टम उही दा। वो हाले भी संपूर्ण आजादी की लड़ाई बाकी है जी। जो सरमाएदारी खत्म होगी और समाजवाद आएगा। कि जो शहीद भगत सिंह की आखिरी कुछ पल सीगे फांसी तो पहले, वो एक किताब पढ़े सी, ये मैनू फिर तुसी ये इंस्टेंस थोड़ा जा दसो कि होया उन कुछ पलों के। 23 मार्च को रात को 7 बजे फांसी लगाई जानी थी, तो उन्होंने आके जिहड़ा वार्डन ने कहा कि तुसी नहा लो, तैयार हो जाओ, जिहड़े नहा धो के तैयार हो जाओ कि तुहानू फांसी लगनी उन्होंने दी। और सब तो हैरानी वाली गल कि जो उन्होंने वजन किया कि फांसी लगन तो पहले सारे दे पार बधे हुए सी, ऐसा जज्बा सी, ऐसी जनून सी कि उन्हों का वेट बढ़िया। और मैं ये दसदा कि जनून सी कि देश के कुर्बान होने के लिए। तो एक बच्चा अपना हाथ का खिडौना चक के जो खेत च गन्ने लग रहे थे लैके आ गए कि पापा वह बीज रहे थे, तो उन्होंने फादर साहब ने पूछा तो होर कि कर रहे हैं, कहना मैं बंदूका बीज रहा। पूछा बंदूका, कहने बंदूका बीजागे तो बंदूका ज़्यादा होगियाँ, तो फिर असी अंग्रेजों इतों देश चो कढ़ांगे और अपना मुल्क आजाद करावांगे। काफी सालों तक एक गद्दारी जी कांग्रेस ने की थी, मैं जिसके बारे दसना चाहूँगा कि जो भारत आजाद होया, भारत आजाद होने तो बाद इन्होंने कहा कि जिन्हें भी रेवोल्यूशनरीज ने, इनकलाबी ने, इन्होंने कोई फैसिलिटी नहीं दी जाएगी, कोई जगी, कोई प्रॉपर्टी, कोई जॉब कुछ नहीं दिता जाएगा। जिहड़े बंदे कांग्रेस ज्वाइन कर गए 1947 एम एल ए मिल गया, जो एम पी बन गया, जो कोई फैसिलिटी मिल गई, जेडे इनकलाबी सोच के उत्ते रहे कि असी देश के बारे सोच रहा, हाले देश होर रेवोल्यूशन की लड़ है या होर देश में सोधन की लड़ है, वह बेचारे स्ट्रगल करते रहे, क्योंकि अंदर खाते अंग्रेजा ने जो भारत छड़िया तो कांग्रेस ने सरकार तो उन्होंने जी बाग दौड़ से कांग्रेस गवर्नमेंट दिखती थी, जी कांग्रेस चला रही थी, जिहड़ी भी सुपर जवाहरलाल नेहरू की फैमिली सी, महात्मा गांधी हुई सी, जो भी सी, उस सोच ने इनकलाबियों की सोच में दबिया, सुप्रैस किया और इन्ना भी दब दिता कि अज भारत के इतिहास के सिर्फ भगत सिंह होना बारे 2-3 गल्लां पता ने कि हाथ च पिस्तौल है, बंब सिटदे पए ने, या पगड़ी बन्नी हुई है, या बातों रंगी रंग दे बसंती चोर है। नहीं परवाह मैनू फांसी दी, वतन लई मरना धर्म मेरा, भारत माँ आज़ादी कुर्बानी, इस बिना कोई ना करम मेरा। जदों किसी देश दे शहीदां दा खून डुलदा है तां उस देश दी तकदीर बदल जांदी है। सत श्री अकाल सारिआं नूं, तुहाडा स्वागत प्रोग्राम अज दा मुद्दा दे विच, मैं तुहाडी होस्ट आशमिता, ते ए लफ्ज़ अज मैं प्रोग्राम की शुरुआत दे विच तुहाडे नाल इस करके सांझे कीते आ बिकॉज अज आपां मना रहे हैं शहीदी दिवस, शहीद सरदार भगत सिंह जी का, जिन्हां दी देन ना कि सिर्फ हिंदुस्तान की आज़ादी लई बहुत ही वड्डे पद्धर दे हुई है, बट अज भी जदों एक होर इनकलाब, एक होर रेवोल्यूशन इंडिया दे विच चल रही है, अज भी शहीद भगत सिंह जी दे लफ्ज़ उन्ने ही मायने रखते हैं, उन्नी ही अहमियत रखते हैं, तो उन्ने ही उन्होंने विच लैसनस हैं साढ़े लिए, साड़ी इस पीढ़ी लिए, कि किस तरह जो कोई भी सरकार कानून बनाती है जो लोगों के, जो आवाम के हक के विच नहीं होंदे,
ਭਾਵੇਂ ਉਹ ਹਕੂਮਤ ਹੋਏ ਭਾਵੇਂ ਉਹ ਸਰਕਾਰ ਹੋਏ, ਉਹ ਕਾਨੂੰਨ ਅਗਰ ਆਵਾਮ ਦੇ ਹੱਕ ਦੇ ਵਿੱਚ ਨਹੀਂ ਹੁੰਦੇ ਤਾਂ ਉਹ ਲੋਕਾਂ ਦੀ ਓਬਲੀਗੇਸ਼ਨ ਬਣ ਜਾਂਦੀ, ਉਹਨਾਂ ਦਾ ਫਰਜ਼ ਬਣ ਜਾਂਦਾ ਹੈ ਉਹਨਾਂ ਦੇ ਖਿਲਾਫ ਆਪਣੀ ਆਵਾਜ਼ ਚੱਕਣਾ। ਅਤੇ ਅੱਜ ਇਸ ਸ਼ਹੀਦੀ ਦਿਹਾੜੇ ਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਬਹੁਤ ਗਰਵ ਹੋ ਰਿਹਾ ਕਿ ਸਾਡੇ ਨਾਲ ਬਹੁਤ ਹੀ ਖਾਸ ਗੈਸਟ ਜੁੜ ਰਹੇ ਹਨ। ਸ਼ਹੀਦ ਭਗਤ ਸਿੰਘ ਜੀ ਦੇ ਫੈਮਿਲੀ ਦੇ ਡਾਇਰੈਕਟ ਡਿਸੈਂਡੈਂਟ ਸਾਡੇ ਨਾਲ ਅੱਜ ਜੁੜਨਗੇ। ਤੁਹਾਨੂੰ ਸ਼ਾਇਦ ਪਤਾ ਹੋਏਗਾ ਸ਼ਹੀਦ ਭਗਤ ਸਿੰਘ ਜੀ ਦੇ ਜੋ 8 ਭੈਣ ਭਰਾਵਾਂ ਸੀਗੇ ਉਹਨਾਂ ਦੇ ਜੋ ਸਭ ਤੋਂ ਛੋਟੇ ਭਾਈ ਸਾਹਿਬ ਸੀਗੇ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦੇ ਦੋਤੇ ਅੱਜ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜਨਗੇ। ਅਤੇ ਕੀ ਲੈਗੇਸੀ, ਕੀ ਇਤਿਹਾਸ ਹੈ ਸ਼ਹੀਦ ਭਗਤ ਸਿੰਘ ਜੀ ਦਾ? ਸਾਨੂੰ ਕੋਮਨਲੀ ਉਹਨਾਂ ਦੀ ਪਿਕਚਰਾਂ, ਤਸਵੀਰਾਂ ਵੱਖ ਵੱਖ ਥਾਵਾਂ 'ਤੇ ਵੇਖਣ ਨੂੰ ਮਿਲਦੀਆਂ, ਖਾਸ ਕਰਕੇ ਇਸ ਅੰਦੋਲਨ ਦੇ ਵਿੱਚ ਜਿੱਥੇ ਹਰ ਟਰਾਲੀ ਹਰ ਟਰੈਕਟਰ 'ਤੇ ਜ਼ਰੂਰ ਕਿਤੇ ਨਾ ਕਿਤੇ ਸ਼ਹੀਦ ਭਗਤ ਸਿੰਘ ਜੀ ਦੀ ਪਿਕਚਰ ਲੱਗੀ ਹੋਈ ਹੈ। ਭਾਵੇਂ ਉਹ ਸਰਦਾਰ ਸ਼ਹੀਦ ਭਗਤ ਸਿੰਘ ਦੀ ਜੀ ਪੱਗ ਦੇ ਨਾਲ ਹੋਏ, ਭਾਵੇਂ ਉਹ ਕੈਪ ਦੇ ਨਾਲ ਹੋਏ, ਪਿਕਚਰਾਂ ਤਸਵੀਰਾਂ ਉਹਨਾਂ ਦੀ ਹਰ ਥਾਂ ਥਾਂ 'ਤੇ ਲੱਗੀ ਹੋਈ ਹੈ, ਬਟ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦਾ ਜੋ ਇਤਿਹਾਸ ਸੀਗਾ, ਉਹਨਾਂ ਦੀ ਜੋ ਅਸਲ ਦੀ ਲੈਗਸੀ ਸੀਗੀ, ਉਹਦੀ ਸਾਨੂੰ ਗੱਲ ਕਰਨੀ ਜ਼ਰੂਰੀ ਬਣਦੀ ਹੈ ਅੱਜ, ਬਿਕੋਜ਼ ਉਹ ਸ਼ਾਇਦ ਗੱਲ ਲੋਕਾਂ ਦੇ ਦਿਮਾਗ ਵਿੱਚ ਇੰਨੀ ਤੁਸੀਂ ਕਹਿ ਲਓ ਕਲੀਅਰਲੀ ਨਹੀਂ ਅੱਜ ਬੈਠੀ ਹੋਈ। ਅਤੇ ਇਸ ਕਰਕੇ ਉਹਨਾਂ ਦੇ ਪਰਿਵਾਰ ਵੱਲੋਂ ਸਾਡੇ ਨਾਲ ਗੈਸਟ ਜੁੜਨਗੇ। ਅਤੇ ਕਿਸ ਤਰ੍ਹਾਂ ਜੋ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਉਸ ਵੇਲੇ 90 ਸਾਲ ਤੋਂ ਪਹਿਲੇ ਦੀ ਗੱਲ, ਕਿਸ ਤਰ੍ਹਾਂ ਉਹ ਸੋਚ ਅੱਜ ਵੀ ਲਾਗੂ ਹੁੰਦੀ ਹੈ ਸਾਡੇ ਲਈ ਇੱਥੇ ਬੈਠੇ ਹੋਏ ਜੋ ਅਬਰੋਡ ਵੇਖ ਰਹੇ ਇਸ ਪ੍ਰੋਗਰਾਮ ਨੂੰ, ਅਤੇ ਉਹਨਾਂ ਲਈ ਜੋ ਇਸ ਕਿਸਾਨ ਮੋਰਚੇ ਦੇ ਵਿੱਚ ਬਹਿ ਕੇ ਆਪਣੀ ਸੈਕਰੀਫਾਈਸ ਕਰ ਰਿਹਾ, ਆਪਣਾ ਇਨਕਲਾਬ ਦਿਖਾ ਰਿਹਾ ਅਤੇ ਆਪਣੀ ਹੱਕ ਦੀ ਲੜਾਈ ਲੜ ਰਿਹਾ, ਉਹਨਾਂ ਦੀ ਕੁਰਬਾਨੀਆਂ ਦੀ ਗੱਲ ਜਦੋਂ ਹੁੰਦੀ ਹੈ ਤਾਂ ਸ਼ਹੀਦ ਭਗਤ ਸਿੰਘ ਦੀ ਕੁਰਬਾਨੀ ਸਾਨੂੰ ਕੀ ਦੱਸ ਸਕਦੀ ਹੈ, ਇਹਦੇ ਬਾਰੇ ਗੱਲ ਕਰਾਂਗੇ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਇਹ ਪ੍ਰੋਗਰਾਮ ਤੁਹਾਡੇ ਨਾਲ ਲਾਈਵ ਪੇਸ਼ ਕਰ ਰਹੇ ਹਾਂ, ਅਤੇ ਤੁਸੀਂ ਵੀ ਕਾਲ ਕਰਕੇ ਆਪਣੇ ਕੁਛ ਲਫ਼ਜ਼ ਇਸ ਸ਼ਹੀਦੀ ਦਿਹਾੜੇ 'ਤੇ ਰੱਖ ਸਕਦੇ ਹੋ, ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅੱਜ ਸਾਡੇ ਨਾਲ ਸ਼ਹੀਦ ਭਗਤ ਸਿੰਘ ਦੇ ਪਰਿਵਾਰ, ਉਹਨਾਂ ਦੇ ਇੱਕ ਡਾਇਰੈਕਟ ਡਿਸੈਂਡੈਂਟ ਸਾਡੇ ਨਾਲ ਜੁੜੇ ਹਨ, ਤੁਸੀਂ ਉਹਨਾਂ ਦੇ ਨਾਲ ਵੀ ਗੱਲ ਕਰ ਸਕਦੇ ਹੋ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਸੁਖਦੇਵ ਰਾਜਗੁਰੂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਵਸ ਆਪਾਂ ਮਨਾ ਰਹੇ ਹਾਂ ਅਤੇ 90 ਸਾਲ ਬਾਅਦ ਯਾਦ ਕਰ ਰਹੇ ਹਾਂ ਉਹਨਾਂ ਦੀ ਕੁਰਬਾਨੀਆਂ ਨੂੰ। ਲੇਕਿਨ ਕੀ ਲੈਗਸੀ ਉਸ ਕੁਰਬਾਨੀ ਦੀ ਸਾਨੂੰ ਅੱਜ ਸਿਖਾ ਸਕਦੀ ਹੈ, ਜੋ ਇਨਕਲਾਬ, ਜੋ ਮੂਵਮੈਂਟ, ਜੋ ਕਿਸਾਨ ਅੰਦੋਲਨ ਇਸ ਵੇਲੇ ਇੰਡੀਆ ਦੀ ਧਰਤੀ ਦੇ ਤੁਸੀਂ ਕਹਿ ਲਓ ਦਿੱਲੀ ਕੈਪੀਟਲ ਦੇ ਵਿੱਚ ਚੱਲ ਰਿਹਾ, ਉਹਦੇ ਬਾਰੇ ਸਾਨੂੰ ਕੀ ਸ਼ਹੀਦ ਭਗਤ ਸਿੰਘ ਦੀ ਲੈਗਸੀ ਸਿਖਾ ਸਕਦੀ ਹੈ, ਇਸ ਚੀਜ਼ 'ਤੇ ਸਾਡੇ ਨਾਲ ਵਿਸ਼ੇ ਸਾਂਝੇ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਹੈ ਉਹਨਾਂ ਦੇ ਆਪ ਦੇ ਪਰਿਵਾਰ ਦੇ ਡਾਇਰੈਕਟ ਡਿਸੈਂਡੈਂਟ ਸਰਦਾਰ ਸੁਖਵਿੰਦਰ ਸਿੰਘ ਸੰਘਾ ਜੀ। ਸਭ ਤੋਂ ਪਹਿਲੇ ਸੁਖਵਿੰਦਰ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਤਿ ਸ਼੍ਰੀ ਅਕਾਲ ਅਤੇ ਸਵਾਗਤ। ਸਤਿ ਸ਼੍ਰੀ ਅਕਾਲ ਜੀ, ਬੰਦੇ ਮਾਤਰਮ ਜੀ, ਬੰਦੇ ਮਾਤਰਮ। ਸੁਖਵਿੰਦਰ ਜੀ, ਸਭ ਤੋਂ ਪਹਿਲੇ ਤਾਂ ਤੁਸੀਂ ਇੰਨੀ ਮੈਂ ਕਹਾਂਗੀ ਇਨਕਲਾਬੀ ਪਰਿਵਾਰ ਤੋਂ ਆਉਂਦੇ ਹੋ, ਤੁਹਾਡੀ ਲੀਨੀਏਜ ਸਰਦਾਰ ਭਗਤ ਸਿੰਘ ਅਤੇ ਉਹਨਾਂ ਦੇ ਜੋ ਪਰਿਵਾਰ ਦੀ ਹੈਗੀ ਉਹਦੇ ਨਾਲ ਜੁੜੀ ਹੋਈ ਹੈ। ਮੈਂ ਚਾਹਾਂਗੀ ਤੁਸੀਂ ਸਾਡੇ ਵਿਊਅਰਸ ਲਈ, ਸਾਡੇ ਦਰਸ਼ਕਾਂ ਲਈ, ਸਭ ਤੋਂ ਪਹਿਲਾਂ ਤਾਂ ਤੁਸੀਂ ਪੰਜਾਬ ਤੋਂ ਸਾਡੇ ਨਾਲ ਜੁੜੇ ਹੋ, ਹੁਸ਼ਿਆਰਪੁਰ ਤੋਂ ਜੁੜ ਰਹੇ ਹੋ, ਅਤੇ ਮੈਂ ਧੰਨਵਾਦੀ ਹਾਂ ਤੁਹਾਡੀ, ਕਿ ਬਹੁਤ ਉੱਥੇ ਅਰਲੀ ਟਾਈਮ ਹੈ, ਸੋ ਥੈਂਕ ਯੂ। ਬਟ ਮੈਂ ਚਾਹਾਂਗੀ ਤੁਸੀਂ ਸਾਡੇ ਵਿਊਅਰਸ ਨੂੰ ਦੱਸੋ ਕਿ ਕਿਸ ਤਰ੍ਹਾਂ ਤੁਸੀਂ ਸ਼ਹੀਦ ਭਗਤ ਸਿੰਘ ਦੇ ਪਰਿਵਾਰ ਤੋਂ ਆਉਂਦੇ ਹੋ, ਕੀ ਤੁਹਾਡਾ ਕਨੈਕਸ਼ਨ ਹੈ? ਵੰਦੇ ਮਾਤਰਮ ਦੋਸਤੋ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਮੇਰੇ ਨਾਨਾ ਜੀ ਦੇ ਸਭ ਤੋਂ ਵੱਡੇ ਭਰਾ ਨੇ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ 5 ਭਰਾ ਅਤੇ 3 ਭੈਣਾਂ ਸੀ। ਮੇਰੇ ਨਾਨਾ ਜੀ ਸਭ ਤੋਂ ਛੋਟੇ ਵੀਰ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ। ਉਹਨਾਂ ਦੇ 5 ਭਰਾ, ਪਹਿਲੇ ਨੰਬਰ 'ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਫਿਰ ਸਰਦਾਰ ਕੁਲਤਾਰ ਸਿੰਘ ਜੀ, ਫਿਰ ਸਰਦਾਰ ਕੁਲਬੀਰ ਸਿੰਘ ਜੀ, ਫਿਰ ਸਰਦਾਰ ਰਣਵੀਰ ਸਿੰਘ ਜੀ, ਅਤੇ ਸਭ ਤੋਂ ਛੋਟੇ ਸਰਦਾਰ ਰਜਿੰਦਰ ਸਿੰਘ ਜੀ ਮੇਰੇ ਨਾਨਾ ਜੀ। ਔਰ 3 ਭੈਣਾਂ ਸਨ, ਬੀਬੀ ਅਮਰ ਕੌਰ ਜੀ, ਬੀਬੀ ਸ਼ਕੁੰਤਲਾ ਜੀ ਅਤੇ ਬੀਬੀ ਪ੍ਰਕਾਸ਼ ਕੌਰ ਜੀ।
ਹਲੇ ਬੀਬੀ ਪ੍ਰਕਾਸ਼ ਕੌਰ ਜੀ ਥੋੜੇ ਚਿਰ ਪਹਿਲਾਂ ਹੀ ਆਪਣੇ ਕੈਨੇਡਾ ਵਿੱਚ ਜਦੋਂ ਭਗਤ ਸਿੰਘ ਹੋਣਾ ਦਾ 100ਵਾਂ ਵਰਸ਼ਗੰਢ ਸੀ ਉਦੋਂ ਰੱਬ ਨੂੰ ਪਿਆਰੇ ਹੋਏ ਨੇ ਤੇ ਇਸ ਟਾਈਮ ਇਸ ਮੌਕੇ ਦੇ ਉੱਤੇ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹੀ ਦੱਸ ਸਕਦਾ ਕਿ ਮੇਰੇ ਨਾਨਾ ਜੀ ਤੋਂ ਜੋ ਕੁਛ ਸਿੱਖਿਆ ਮੈਂ ਲਈ ਸ਼੍ਰੀ ਅਨੰਦ ਸਰਦਾਰ ਭਗਤ ਸਿੰਘ ਹੋਣਾ ਤੋਂ ਜੋ ਉਹਨਾਂ ਨੇ ਬਚਪਨ 'ਚ ਫੈਮਲੀ ਤੋਂ ਦੇਖਿਆ ਜਾਂ ਜੋ ਟ੍ਰੈਕਸੀ ਕਿ ਮੇਰੇ ਨਾਨੇ ਸਾਹਿਬ ਬਹੁਤ ਛੋਟੇ ਸੀ ਜਦੋਂ ਸ਼੍ਰੀ ਅਨੰਦ ਸਰਦਾਰ ਭਗਤ ਸਿੰਘ ਜੀ ਨੇ ਫਾਂਸੀ ਦਾ ਫੰਦਾ ਚੁੰਮਿਆ ਪਰ ਆਪਣੇ ਪਿਤਾ ਜੀ ਤੋਂ ਸਰਦਾਰ ਕਿਸ਼ਨ ਸਿੰਘ ਜੀ ਤੋਂ ਜੋ ਮੇਰੇ ਨਾਨਾ ਜੀ ਨੇ ਸਿੱਖਿਆ ਜਾਂ ਜੋ ਫੈਮਲੀ ਲੈਗੈਸੀ ਆਉਂਦੀ ਹੈ ਮੈਂ ਸਰ ਤੁਹਾਡੇ ਸਾਰਿਆਂ ਨਾਲ ਕੋਈ ਲਫ਼ਜ਼ ਨਹੀਂ ਹੈ ਸਾਡੇ ਕੋਲ ਉਸ ਦੇਣ ਦੀ ਜਦੋਂ ਆਪਾਂ ਗੱਲ ਕਰਨੀ ਸ਼ੁਰੂ ਕਰਦੇ ਹਾਂ ਕਿ ਕੀ ਤੁਹਾਡੇ ਪਰਿਵਾਰ ਦੀ ਦੇਣ ਰਹੀ ਹੈ ਨਾ ਕਿ ਸਿਰਫ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਿ ਜਦੋਂ ਆਪਾਂ ਅੱਜ ਇੱਕ ਫਰੀ ਇੰਡੀਆ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਇਸ ਪਰਿਵਾਰ ਦੀ ਸ਼ਹੀਦ ਭਗਤ ਸਿੰਘ ਦੀ ਕੀ ਦੇਣ ਰਹੀ ਹੈ ਬਟ ਮੈਂ ਕਹਾਂਗੀ ਜੋ ਉਹਨਾਂ ਦਾ ਟੀਚਾ ਸੀਗਾ ਜੋ ਉਹਨਾਂ ਦੀ ਸੋਚ ਸੀਗੀ ਉਹ ਸਾਨੂੰ ਅੱਜ ਵੀ ਇਸ ਕਿਸਾਨ ਅੰਦੋਲਨ ਦੇ ਵਿੱਚ ਉਹਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ ਸੁਖਵਿੰਦਰ ਜੀ ਤੁਸੀਂ ਮੈਨੂੰ ਪਹਿਲੇ ਕਿਹਾ ਸੀ ਕਿ ਯੂ ਨੋ ਭਗਤ ਸਿੰਘ ਇੱਕ ਸਿਰਫ ਕ੍ਰਾਂਤੀਕਾਰੀ ਇੱਕ ਰੈਵੋਲਿਊਸ਼ਨਰੀ ਨਹੀਂ ਸੀਗੇ ਉਹ ਇੱਕ ਇੰਸਟੀਟਿਊਸ਼ਨ ਸੀਗੇ ਇਹਦੇ ਬਾਰੇ ਮੈਂ ਚਾਹੁੰਦੀ ਹਾਂ ਤੁਸੀਂ ਥੋੜ੍ਹਾ ਜਿਹਾ ਹੋਰ ਸਾਨੂੰ ਦੱਸੋ ਅਸ਼ਮਿਤਾ ਜੀ ਬੇਸਿਕਲੀ ਸ਼੍ਰੀ ਅਨੰਦ ਸਰਦਾਰ ਭਗਤ ਸਿੰਘ ਜੀ ਇੱਕ ਕੰਪਲੀਟ ਇੰਸਟੀਟਿਊਸ਼ਨ ਦਾ ਨਾਮ ਆ ਕਿਉਂਕਿ ਸ਼੍ਰੀ ਅਨੰਦ ਭਗਤ ਸਿੰਘ ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦੀ ਕੁਰਬਾਨੀ ਤੱਕ ਔਰ ਉਹਨੂੰ ਦੇਖਿਆ ਜਾਵੇ ਔਰ ਅੱਜ ਵੀ ਉਹਨਾਂ ਨੂੰ ਦੇਖਿਆ ਜਾਵੇ ਅੱਜ ਵੀ ਉਹਨਾਂ ਦੀ ਟੀਚਿੰਗਸ ਇੱਕ ਇੱਕ ਚੀਜ਼ ਸਾਡੇ ਲਈ ਉਨੀ ਹੀ ਫਰੈਸ਼ ਲੱਗਦੀ ਹੈ ਔਰ ਉਨੀ ਹੀ ਨਵੀਂ ਲੱਗਦੀ ਹੈ ਜਿੰਨੀ ਅੱਜ ਤੋਂ 100 ਸਾਲ ਪਹਿਲਾਂ ਸੀ ਜਦੋਂ ਸ਼੍ਰੀ ਅਨੰਦ ਭਗਤ ਸਿੰਘ ਉਹਨੀ ਬਚਪਨ ਦੇ ਵਿੱਚ ਸੀ ਜੇ ਅਸੀਂ ਬਚਪਨ ਦੀ ਗੱਲ ਕਰੀਏ ਤਾਂ ਉਹਨਾਂ ਦੀ ਸ਼ਖਸੀਅਤ ਨੂੰ ਸਮਝਣ ਦੇ ਲਈ ਸਾਨੂੰ ਸ਼੍ਰੀ ਅਨੰਦ ਸਰਦਾਰ ਭਗਤ ਸਿੰਘ ਜੀ ਨੂੰ ਕਈ ਪੜਾਵਾਂ ਦੇ ਵਿੱਚ ਦੇਖਣਾ ਪਏਗਾ ਇੱਕ ਬਚਪਨ ਦਾ ਪੜਾਅ ਜਦੋਂ ਸ਼੍ਰੀ ਅਨੰਦ ਸਰਦਾਰ ਭਗਤ ਸਿੰਘ ਜੀ ਬਚਪਨ 'ਚ ਬੱਚੇ ਗੁੱਲੀ ਡੰਡਾ ਖੇਡਦੇ ਨੇ ਜਾਂ ਛੂਹ ਛਪਾਈ ਖੇਡਦੇ ਨੇ ਤਾਂ ਉਹਨਾਂ ਦਾ ਫੈਮਲੀ ਐਟਮੋਸਫੇਅਰ ਐਸਾ ਸੀ ਕਿ ਹਰ ਵੇਲੇ ਇਨਕਲਾਬ ਦੀਆਂ ਗੱਲਾਂ ਦੇਸ਼ ਭਗਤੀ ਦੀਆਂ ਗੱਲਾਂ ਔਰ ਦੇਸ਼ ਨੂੰ ਆਜ਼ਾਦ ਕਰਾਉਣ ਦੀਆਂ ਗੱਲਾਂ ਜਿਹੜੀਆਂ ਕਿ ਸਰਦਾਰ ਅਰਜਨ ਸਿੰਘ ਜੀ ਜਿਹੜੇ ਉਹਨਾਂ ਦੇ ਦਾਦਾ ਜੀ ਤੋਂ ਇੱਕ ਗੁੜਤੀ ਮਿਲੀ ਹੋਈ ਸੀ ਸਰਦਾਰ ਕਿਸ਼ਨ ਸਿੰਘ ਜੀ ਨੂੰ ਸਰਦਾਰ ਅਜੀਤ ਸਿੰਘ ਜੀ ਉਹਨਾਂ ਦੇ ਚਾਚਾ ਜੀ ਨੂੰ ਉਹ ਬਚਪਨ ਤੋਂ ਗੱਲਾਂ ਸੁਣਦੇ ਆ ਰਹੇ ਸੀ ਤਾਂ ਜਦੋਂ ਦੇਖਿਆ ਕਿ ਆਜ਼ਾਦੀ ਲੈਣ ਦੇ ਲਈ ਸਾਨੂੰ ਹਥਿਆਰਾਂ ਦੀ ਲੋੜ ਹੈ ਇਨਕਲਾਬ ਦੇ ਲਈ ਤਾਂ ਇੱਕ ਬੱਚਾ ਆਪਣਾ ਹੱਥ ਦਾ ਖਿਡੌਣਾ ਚੱਕ ਕੇ ਜਦੋਂ ਖੇਤ 'ਚ ਗੰਨੇ ਲੱਗ ਰਹੇ ਸੀ ਉਹ ਲੈ ਕੇ ਆ ਗਏ ਕਿ ਉਹ ਬੀਜਦੇ ਸੀ ਤਾਂ ਉਹਨੂੰ ਫਾਦਰ ਸਾਹਿਬ ਨੇ ਪੁੱਛਿਆ ਤਾਂ ਹੋਰ ਕੀ ਕਰ ਰਿਹਾ ਕਹਿੰਦਾ ਮੈਂ ਬੰਦੂਕਾਂ ਬੀਜ ਰਿਹਾ ਪੁੱਛਿਆ ਬੰਦੂਕਾਂ ਕਹਿੰਦੇ ਬੰਦੂਕਾਂ ਬੀਜਾਂਗੇ ਤਾਂ ਬੰਦੂਕਾਂ ਜ਼ਿਆਦਾ ਹੋਊਗੀਆਂ ਤਾਂ ਫਿਰ ਅਸੀਂ ਅੰਗਰੇਜ਼ਾਂ ਨੂੰ ਇੱਥੋਂ ਦੇਸ਼ 'ਚੋਂ ਕੱਢਾਂਗੇ ਔਰ ਆਪਣਾ ਮੁਲਕ ਆਜ਼ਾਦ ਕਰਾਵਾਂਗੇ ਇੱਕ ਸੋਚ ਜਿਹਦੇ ਬਾਰੇ ਮੈਂ ਇਹ ਕਹਿ ਸਕਦਾ ਕਿ ਇੱਥੇ ਇੱਕ ਚੀਜ਼ ਸਿੱਖਣ ਵਾਲੀ ਇੱਕ ਘਰ ਦਾ ਜਿੰਦਾ ਦਾ ਐਟਮੋਸਫੀਅਰ ਸੀ ਜਿੰਦਾ ਦਾ ਮਾਹੌਲ ਸੀ ਇੱਕ ਬੱਚੇ ਦੀ ਸੋਚ ਉਹਦਾ ਹੀ ਡਿਵੈਲਪ ਹੋਈ ਜਿਹੜੀ ਕਿ ਅੱਜ ਦੀ ਸੋਸਾਇਟੀ ਦੇ ਵਿੱਚ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਦੀ ਸੋਸਾਇਟੀ ਦੇਖੀਏ ਤਾਂ ਅਸੀਂ ਬੁੱਕਸ ਤੋਂ ਵੀ ਦੂਰ ਨੇ ਇੱਕ ਵਿਚਾਰਾਂ ਤੋਂ ਵੀ ਦੂਰ ਨੇ ਔਰ ਇੱਕ ਸਮਾਜਿਕ ਰਿਸ਼ਤਿਆਂ ਤੋਂ ਵੀ ਦੂਰ ਹੁੰਦੇ ਜਾ ਰਹੇ ਹਾਂ ਕਿਉਂਕਿ ਅਸੀਂ ਦੇਸ਼ ਦੀ ਤਾਂ ਗੱਲ ਹੀ ਨਹੀਂ ਕਰਦੇ ਅਸੀਂ ਤਾਂ ਬਸ ਕਰਪਸ਼ਨ ਵਾਲੇ ਪਾਸੇ ਤੁਰੇ ਹੋ ਇਸ ਕਰਕੇ ਜੇ ਅਸੀਂ ਇੰਸਟੀਟਿਊਸ਼ਨ ਦੀ ਗੱਲ ਕਰੀਏ ਦੇਖੋ ਭਗਤ ਸਿੰਘ ਹੁਣੀ ਪਹਿਲਾ ਇੰਸਟੀਟਿਊਸ਼ਨ ਨੂੰ ਸਮਝ ਆਉਂਦਾ ਕਿ ਉਹ ਇੱਕ ਸੋਚ ਸੀ ਕਿ ਬਚਪਨ 'ਚ ਇੱਕ ਬੱਚੇ ਦੀ ਸੋਚ ਕਿਸ ਤਰ੍ਹਾਂ ਡਿਵੈਲਪ ਕੀਤੀ ਜਾਂਦੀ ਉਹ ਅੱਜ ਵੀ ਸਾਡੇ ਲਈ ਇੱਕ ਸੀਤ ਆ ਉਸ ਤੋਂ ਬਾਅਦ ਉਹ ਸੋਚਦਾ ਇਹੀ ਨਤੀਜਾ ਸੀ ਜਦੋਂ 1919 ਦੇ ਵਿੱਚ 13 ਅਪ੍ਰੈਲ 1919 ਨੂੰ ਜਲਿਆਂਵਾਲਾ ਕਾਂਡ ਹੋਇਆ ਉਸ ਤੋਂ ਬਾਅਦ ਇੱਕ ਆਪ ਦੇਖੋ 1907 ਦੇ ਵਿੱਚ ਉਹਨਾਂ ਦਾ ਪੈਦਾਇਸ਼ ਹੁੰਦੀ ਹੈ ਅਤੇ 1919 ਦੇ ਵਿੱਚ ਮਾਹੇ 12 ਸਾਲ ਦੇ ਸੀਗੇ 12 ਜਾਂ 13 ਸਾਲ ਦੇ ਤਾਂ ਉਹਦੇ ਵਿੱਚ ਉਹ ਮਤਲਬ ਕਿ ਆਪਣਾ ਲਾਹੌਰ ਤੋਂ ਵੀ ਦੂਰੋਂ ਕਹਿ ਸਕਦਾ ਕਿ ਲਾਹੌਰ ਤੋਂ ਵੀ ਕਾਫ਼ੀ ਦੂਰ ਲਾਇਲਪੁਰ ਪੈਂਦਾ ਜਿੱਥੇ ਉਹਨਾਂ ਦਾ ਚੱਕ 105 ਦੇ ਵਿੱਚ ਬੰਗਿਆਂ ਦੇ ਵਿੱਚ ਜਿੱਥੇ ਉਹਨਾਂ ਦਾ ਘਰ ਸੀ ਉੱਥੋਂ ਬਾਏ ਬੱਸ ਅੰਮ੍ਰਿਤਸਰ ਆਏ ਔਰ ਉਹ ਮਿੱਟੀ ਜਿਹੜੀ ਸ਼ਹੀਦਾਂ ਨੇ ਖੂਨ ਨਾਲ ਲੱਗਾ ਸੀ ਉਹ ਬੋਤਲ ਵਿੱਚ ਭਰ ਕੇ ਲੈ ਗਿਆ ਇੱਕ ਜਨੂਨ ਇੱਕ ਜਜ਼ਬਾ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਲਈ ਇੱਕ ਸੰਪੂਰਨ ਆਜ਼ਾਦੀ ਲੈ ਕੇ ਆਉਣ ਦੇ ਲਈ ਜਿਹੜਾ ਕਿ ਉਹਨਾਂ ਨੂੰ ਮਿਲੀ ਗੁੜਤੀ ਸੀ ਲੇਕਿਨ ਘਰ ਦਾ ਐਟਮੋਸਫੀਅਰ ਜਾਂ ਘਰ ਦੀਆਂ ਗੱਲਾਂ ਜਾਂ ਇਹ ਕਹਿ ਲਓ ਕਿ ਇੱਕ ਇਨਕਲਾਬੀ ਰੂਹ ਨੇ ਹੀ ਜਾਂ ਕਹਿ ਲਓ ਕਿ ਅਸੀਂ ਕਹਿ ਸਕਦੇ ਕਿ ਇੱਕ ਰੱਬ ਜੰਮਿਆ ਸੀ ਜਿਸ ਨੇ ਜਿਹੜਾ ਕਿ ਸਰਦਾਰ ਕਿਸ਼ਨ ਸਿੰਘ ਉਹਨਾਂ ਨੇ ਘਰ ਜੰਮਿਆ ਔਰ ਉਸਨੇ ਇੱਕ ਐਸੀ ਆਜ਼ਾਦੀ ਦੀ ਲੜਾਈ ਦੇ ਲਈ ਮਸ਼ਾਲ ਜਗਾਈ ਜਾਂ ਕਹਿ ਲਓ ਕਿ ਆਜ਼ਾਦੀ ਦੀ ਲੜਾਈ ਦੇ ਲਈ ਇੰਨਾ ਕੁਛ ਕਰ ਗਿਆ ਕਿ ਅੱਜ ਵੀ ਉਹਨਾਂ ਦੀਆਂ ਗੱਲਾਂ ਜਾਂ ਉਹਨਾਂ ਬਾਰੇ ਡਿਸਕਸ ਕਰਨਾ ਬੜਾ ਕੁਛ ਸ਼ਬਦਾਂ ਵਿੱਚ ਬਹੁਤ ਔਖਾ ਲੱਗਦਾ ਹੈ ਇਸ ਤੋਂ ਅੱਗੇ ਚੱਲਦੇ ਹੋਏ ਤੁਹਾਨੂੰ ਦੱਸਾਂ ਕਿ ਅਸੀਂ ਦੋ ਇੰਸੀਡੈਂਟ ਕਰ ਲਏ ਬੰਦੂਕਾਂ ਬੀਜਣੀਆਂ ਮਿੱਟੀ ਲੈ ਕੇ ਆਉਣੀ ਫਿਰ ਉਸ ਤੋਂ ਬਾਅਦ ਉਹਨਾਂ ਨੇ ਹਮੇਸ਼ਾ ਆਪਣੀ ਜੇਬ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀ ਤਸਵੀਰ ਰੱਖੀ ਹੁੰਦੀ ਸੀ ਤਾਂ ਅਕਸਰ ਗੁਣਗੁਣਾਉਂਦੇ ਸੀ
ਉਹਨਾਂ ਦੀਆਂ ਲਾਈਨਾਂ ਜਿਹੜੀ ਕਰਤਾਰ ਸਿੰਘ ਸਰਾਭਾ ਜੀ ਦੀਆਂ ਸੀ, ਸੇਵਾ ਦੇਸ਼ ਦੀ ਜ਼ਿੰਦਗੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ, ਇਹ ਗੱਲਾਂ ਬਹੁਤ ਸੌਖੀਆਂ ਲੱਗਦੀਆਂ, ਪਰ ਜਦੋਂ ਦੇਸ਼ ਸੇਵਾ ਦੀ ਗੱਲ ਆਉਂਦੀ ਹੈ ਅਸੀਂ ਪਿੱਛੇ ਹਟ ਜਾਂਦੇ ਹਾਂ। ਅੱਜ ਵੀ ਅਸੀਂ ਅੱਜ ਦੇ ਜੋ ਹਾਲਾਤ ਹੈ, ਅੱਜ ਬੜੀ ਦੁੱਖ ਦੀ ਗੱਲ ਹੈ ਕਿ ਅੱਜ ਅਸੀਂ ਇੱਕ ਪਾਸੇ ਸ਼ਹੀਦ ਸਰਦਾਰ ਭਗਤ ਸਿੰਘ ਨੂੰ ਨਮਨ ਕਰਨ ਲਈ ਬੈਠੇ ਹਾਂ ਉਹਦੇ 90ਵੇਂ ਸ਼ਹੀਦੀ ਦਿਹਾੜੇ ਦੇ ਉੱਤੇ, ਔਰ ਅੱਜ ਮੋਰ ਦੈਨ 3-4 ਮੰਥਸ ਹੋ ਗਏ ਨੇ ਸਾਡੇ ਕਿਸਾਨ ਦਿੱਲੀ ਦੀਆਂ ਸੜਕਾਂ ਤੇ ਬੈਠੇ ਨੇ। ਗੱਲ ਚਾਹੇ ਦੇਖ, ਅੱਜ ਵੀ ਅਸੀਂ ਉੱਥੇ ਖੜੇ ਜਿੱਥੇ 1931 ਚ ਖੜੇ ਸੀ ਜੀ। ਹੋਇਆ ਕੀ ਹੈ, ਜੋ ਸ਼ਹੀਦ ਸਰਦਾਰ ਭਗਤ ਸਿੰਘ ਉਹਨਾਂ ਦੀ ਸੋਚ ਸੀ, ਸਿਰਫ ਉਹੀ 100% ਮੈਂ ਕਹਿ ਸਕਦਾ ਕਿ ਨਾ 101 ਨਾ 99 ਕਿ ਗੋਰੇ ਅਫਸਰ ਚੱਲ ਜਾਣਗੇ, ਕਾਲੇ ਆ ਜਾਣਗੇ, ਸਿਸਟਮ ਉਹੀ ਦਾ ਉਹ। ਹਾਲੇ ਵੀ ਸੰਪੂਰਨ ਆਜ਼ਾਦੀ ਦੀ ਲੜਾਈ ਬਾਕੀ ਹੈ, ਜਦੋਂ ਸਰਮਾਏਦਾਰੀ ਖਤਮ ਹੋਏਗੀ ਔਰ ਸਮਾਜਵਾਦ ਆਏਗਾ ਜੀ। ਜੀ ਸੁਖਵਿੰਦਰ ਜੀ, ਸ਼ਹੀਦ ਭਗਤ ਸਿੰਘ ਜੀ ਨੇ ਇਹ ਕਿਹਾ ਸੀ ਕਿ ਅਗਰ ਇਹੋ ਜਿਹੀ ਚੀਜ਼ ਆਉਂਦੀ ਹੈ, ਇਹ ਫਿਰ ਇਹੋ ਜਿਹੀ ਸਿਨੈਰੀਓ ਰਿਪੀਟ ਹੁੰਦਾ ਹੈ, ਅਤੇ ਇਹ ਸਿਰਫ ਲੋਕਾਂ ਦੀ ਸੋਚ ਦੇ ਨਾਲ ਇਸ ਚੀਜ਼ ਨੂੰ ਆਪਾਂ ਬਦਲ ਸਕਦੇ ਹਾਂ ਕਿ ਇਹ ਲੜਾਈ ਸਿਰਫ ਹਥਿਆਰਾਂ ਦੀ ਨਹੀਂ ਲੜਾਈ ਹੈ, ਇਹ ਸੋਚ ਦੀ ਲੜਾਈ ਹੈ, ਹੈ ਨਾ। ਅਤੇ ਉਹਨਾਂ ਦੀ ਜੋ ਇੰਨੀ ਮੈਂ ਕਹਾਂਗੀ ਇੰਟਲੈਕਚੁਅਲ ਇੱਕ ਸਕੋਲਰਲੀ ਉਹਨਾਂ ਦੀ ਸੋਚ ਸੀਗੀ, ਉਹ ਕਿੰਨੇ ਵੈਲ ਰੈਡ ਸੀਗੇ, ਅਮੈਰੀਕਨ, ਬ੍ਰਿਟਿਸ਼, ਯੂਰੋਪੀਅਨ, ਖਾਸ ਕਰਕੇ ਰਸ਼ੀਅਨ ਲਿਟਰੇਚਰ ਉਹ ਬਹੁਤ ਕੰਸੂਮ ਕਰਦੇ ਸੀ। ਤੁਸੀਂ ਮੈਨੂੰ ਇੱਕ ਇੰਸੀਡੈਂਟ ਦੱਸ ਰਹੇ ਸੀ ਜੋ ਕਾਫੀ ਪਾਪੂਲਰ ਹੈਗਾ ਅੱਜ ਦੀ ਡੇਟ ਦੇ ਵਿੱਚ, ਮੈਂ ਕਹਾਂਗੀ ਫਿਲਮਾਂ ਕਰਕੇ ਜਾਂ ਜਿਨ੍ਹਾਂ ਨੂੰ ਇਤਿਹਾਸ ਜੋ ਪੜ੍ਹਦੇ ਆ, ਜਿਨ੍ਹਾਂ ਨੂੰ ਸੱਚਾਈ ਪਤਾ ਹੈ, ਉਹਦੇ ਕਰਕੇ ਕਿ ਜਦੋਂ ਸ਼ਹੀਦ ਭਗਤ ਸਿੰਘ ਦੀ ਆਖਰੀ ਕੁਛ ਪਲ ਸੀਗੇ ਫਾਂਸੀ ਤੋਂ ਪਹਿਲੇ, ਉਹ ਇੱਕ ਕਿਤਾਬ ਪੜ੍ਹੇ ਸੀ, ਇਹ ਮੈਨੂੰ ਫਿਰ ਤੁਸੀਂ ਇਹ ਇੰਸੀਡੈਂਟ ਥੋੜ੍ਹਾ ਜਿਹਾ ਦੱਸੋ ਕਿ ਕੀ ਹੋਇਆ ਉਨ ਕੁਛ ਪਲਾਂ ਦੇ ਵਿੱਚ। ਸਰਦਾਰ ਭਗਤ ਸਿੰਘ ਨੂੰ ਫਾਂਸੀ ਦਾ ਜਾਰੀ ਹੋ ਗਿਆ ਸੀ, ਫਾਂਸੀ ਲੱਗਣੀ ਸੀ, ਚਲੋ ਉਸ ਤੋਂ ਟਾਈਮ ਤੋਂ ਪਹਿਲਾਂ ਲਗਾਈ ਗਈ, ਤਾਂ ਉਹਨਾਂ ਨੇ ਆਪਣੇ ਵਕੀਲ ਸਾਹਿਬ ਰਾਹੀਂ ਸੀ, ਮਹਿਤਾ ਜੀ ਰਾਹੀਂ, ਤਾਂ ਉਹਦੇ ਵਿੱਚ ਲਿਖ ਲੈਂਦੀ ਸੀ ਰੈਵੋਲਿਊਸ਼ਨਰੀ, ਤਾਂ ਉਹ ਕਿਤਾਬ ਪੜ੍ਹ ਰਹੇ ਸੀ, ਫਾਂਸੀ ਦਾ ਹੁਕਮ ਸੀ ਕਿ ਦਿਨ ਨੂੰ ਲੱਗਣੀ, ਉਹਨਾਂ ਨੇ 12 ਘੰਟੇ ਪਹਿਲਾਂ ਕਰਤਾ, 23 ਮਾਰਚ ਨੂੰ ਰਾਤ ਨੂੰ 7 ਵਜੇ ਫਾਂਸੀ ਲਗਾਈ ਜਾਣੀ ਸੀ, ਤਾਂ ਉਹ ਉਹਨਾਂ ਨੂੰ ਆ ਕੇ ਜਿਹੜਾ ਵਾਰਡਨ ਨੇ ਕਿਹਾ ਕਿ ਤੁਸੀਂ ਨਾ ਲਓ, ਤਿਆਰ ਹੋ ਜਾਓ, ਜਿਹੜੇ ਨਾ ਤੋਂ ਕੇ ਤਿਆਰ ਹੋ ਜਾਓ ਕਿ ਤੁਹਾਨੂੰ ਫਾਂਸੀ ਲੱਗਣੀ ਉਹਨਾਂ ਦੀ। ਔਰ ਸਭ ਤੋਂ ਹੈਰਾਨੀ ਵਾਲੀ ਗੱਲ ਕਿ ਜਦੋਂ ਉਹਨਾਂ ਦਾ ਵਜਨ ਕੀਤਾ ਕਿ ਫਾਂਸੀ ਲੱਗਣ ਤੋਂ ਪਹਿਲਾਂ ਸਾਰੇ ਦੇ ਭਾਰ ਵਧੇ ਹੋਏ ਸੀ, ਐਸਾ ਜਜ਼ਬਾ ਸੀ, ਐਸੀ ਜਨੂਨ ਸੀ ਕਿ ਉਹਨਾਂ ਦਾ ਵੇਟ ਵਧਿਆ। ਔਰ ਮੈਂ ਇਹਦੇ ਦੱਸਦਾ ਕਿ ਜਨੂਨ ਸੀ ਕਿ ਦੇਸ਼ ਲਈ ਕੁਰਬਾਨ ਹੋਣ ਦੇ ਲਈ। ਔਰ ਇੱਥੇ ਮੈਂ ਤੁਹਾਡੇ ਵਾਲੀ ਗੱਲ ਦੇ ਉੱਤੇ ਜਿਹੜੀ ਆਪਣੀ ਗੱਲ ਹੋਈ ਸੀ ਕਿ ਉਹ ਕਿਤਾਬ ਪੜ੍ਹ ਰਿਹਾ ਸੀ ਲੇਨਨ ਦੀ, ਤਾਂ ਉਹਨਾਂ ਨੇ ਕਿਹਾ ਕਿ ਰਸ਼ੀਅਨ ਰੈਵੋਲਿਊਸ਼ਨਰੀ ਸੀ, ਤਾਂ ਜਦੋਂ ਬੁੱਕ ਪੜ੍ਹ ਰਿਹਾ ਸੀ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਨਾ ਲਓ, ਤਾਂ ਕਹਿੰਦੇ ਨਹੀਂ, ਹਾਲੇ ਇੱਕ ਇਨਕਲਾਬੀ ਇਨਕਲਾਬੀ ਨੂੰ ਮਿਲ ਰਿਹਾ, ਥੋੜਾ ਚਿਰ ਰੁਕ ਜਾਓ। ਦੇਖੋ ਇੱਕ ਸੋਚ ਕਿ ਮੈਨੂੰ ਪਤਾ ਹੈ ਕਿ ਮੈਨੂੰ ਕੁਛ ਚਿਰਾਂ ਬਾਅਦ ਫਾਂਸੀ ਲੱਗ ਜਾਣੀ ਹੈ, ਪਰ ਫਿਰ ਵੀ ਮੈਂ ਇੱਕ ਕਿਤਾਬ ਪੜ੍ਹ ਰਿਹਾ ਸਿਰਫ ਇਸ ਕਰਕੇ ਕਿ ਇੱਕ ਇਨਕਲਾਬੀ ਇਨਕਲਾਬੀ ਨੂੰ ਮਿਲ ਰਿਹਾ। ਇੰਨੀ ਡੈਪਥ ਜਿਹੜੀ ਸੋਚ ਹੈ ਸਾਡੇ ਸਮਾਜ ਦੇ ਲਈ, ਸਾਡੀ ਸੋਸਾਇਟੀ ਦੇ ਲਈ ਬੜੀ ਹੀ ਇੰਪੋਰਟੈਂਟ ਹੈ ਜੀ। ਬਿਲਕੁਲ ਬਿਲਕੁਲ ਸੁਖਵਿੰਦਰ ਸਿੰਘ ਜੀ, ਹਾਂਜੀ ਜੀ ਪਲੀਜ਼, ਤੁਸੀਂ ਕਹਿ ਰਹੇ ਸੀ। ਸਾਨੂੰ ਮੈਂ ਕਹਿ ਸਕਦਾ ਸਾਨੂੰ ਇਸ ਸੇਧ ਲੈਣੀ ਚਾਹੀਦੀ ਹੈ ਕਿ ਸਾਡੇ ਲਈ ਅੱਛੀਆਂ ਬੁੱਕਸ ਔਰ ਅੱਛਾ ਲਿਟਰੇਚਰ ਔਰ ਅੱਛਾ ਆਪਣਾ ਪਿਛੋਕੜ ਪੜ੍ਹਨਾ ਕਿੰਨਾ ਜ਼ਰੂਰੀ ਔਰ ਕਿੰਨਾ ਇੰਪੋਰਟੈਂਟ ਹੈ। ਚਾਹੇ ਸਾਡੇ ਜ਼ਿੰਦਗੀ ਦੇ ਕੁਛ ਪਲ ਹੀ ਬਚੇ ਹੋਣ, ਲੇਕਿਨ ਸਾਡੇ ਜ਼ਿਹਨ ਦੇ ਵਿੱਚ ਉਹ ਚੀਜ਼ਾਂ ਦਾ ਇੰਪੋਰਟੈਂਸ ਇਸ ਜ਼ਰੂਰੀ ਹੈ ਜਿਸਦੀ ਸੇਧ ਸਾਨੂੰ ਸ਼੍ਰੀ ਅਕਾਲ ਭਗਤ ਸਿੰਘ ਨੇ ਜਾਂਦੇ ਜਾਂਦੇ ਵੀ ਇੱਕ ਨੁਕਤਾ ਦੇਖਿਆ ਗਿਆ ਜ਼ਿੰਦਗੀ ਜੀਣ ਦਾ। ਬਿਲਕੁਲ ਬਿਲਕੁਲ ਸਰ, ਜਦੋਂ ਸ਼ਹੀਦ ਭਗਤ ਸਿੰਘ ਜੀ ਦੀ ਗੱਲ ਆਉਂਦੀ ਹੈ, ਸਾਰਿਆਂ ਨੂੰ ਉਹ ਕ੍ਰਾਂਤੀਕਾਰੀ ਜਿਨ੍ਹਾਂ ਨੇ ਇੱਕ ਹਥਿਆਰ ਦੇ ਨਾਲ ਇੱਕ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ, ਜ਼ਰੂਰ ਯਾਦ ਹੈ। ਬਟ ਉਹਨਾਂ ਦੀ ਜੋ ਕੁਛ, ਜਿਸ ਤਰ੍ਹਾਂ ਤੁਸੀਂ ਕਹਿ ਰਹੇ, ਜੋ ਸੋਚ ਸੀਗੀ, ਜਿਸ ਸੋਚ ਦੀ ਮੈਂ ਕਹਾਂਗੀ ਉਹਦੇ ਉਹਦਾ ਐਵੀਡੈਂਸ ਸਾਨੂੰ ਅੱਜ ਇੰਡੀਅਨ ਕੋਨਸਟੀਟਿਊਸ਼ਨ ਤੱਕ ਦੇ ਵਿੱਚ ਵੇਖਣ ਨੂੰ ਮਿਲਦਾ ਹੈ, ਭਾਵੇਂ ਉਹ ਸੋਸ਼ਲਿਜ਼ਮ ਹੋਏ, ਸੈਕੂਲਰਿਜ਼ਮ ਹੋਏ, ਇੰਟਰਨੈਸ਼ਨਲਿਜ਼ਮ ਹੋਏ, ਇਹ ਸਾਰੀ ਚੀਜ਼ਾਂ ਸ਼ਹੀਦ ਭਗਤ ਸਿੰਘ ਤੋਂ ਸ਼ੁਰੂ ਹੋਈਆਂ, ਇਹ ਲਹਿਰ, ਇਹ ਸੋਚ ਦੀ ਲਹਿਰ। ਮੈਂ ਚਾਹੁੰਦੀ ਹਾਂ ਤੁਸੀਂ ਥੋੜ੍ਹਾ ਉਹਦੇ ਬਾਰੇ ਵੀ ਦੱਸੋ, ਬਿਕੋਜ਼ ਲੋਕਾਂ ਨੂੰ ਉਹ ਸ਼ਾਇਦ, ਮੈਨੂੰ ਲੱਗਦਾ ਜਦੋਂ ਲੈਗੇਸੀ ਦੀ ਗੱਲ ਆਉਂਦੀ ਉਹ ਚੀਜ਼ਾਂ ਇੰਨੀ ਜ਼ਿਆਦਾ ਨਹੀਂ ਯਾਦ ਜਾਂ ਨਹੀਂ ਪਤਾ, ਖਾਸ ਕਰਕੇ ਜੋ ਸਾਡੇ ਨੌਜਵਾਨ ਪੀੜ੍ਹੀ ਹੈਗੀ, ਉਹਨਾਂ ਦੇ ਬੈਨੀਫਿਟ ਲਈ ਤੁਸੀਂ ਸਾਨੂੰ ਇਸ ਪਾਸੇ ਕੀ ਦੱਸ ਸਕਦੇ ਹੋ? ਮੈਂ ਇੱਥੇ ਦੋ ਗੱਲਾਂ ਦੱਸਾਂਗਾ,
ਜ਼ਰੂਰੀ ਸਮਝਾਂਗਾ ਸ਼ਹੀਦ ਊਧਮ ਸਿੰਘ ਭਗਤ ਸਿੰਘ ਉਹਨਾਂ ਦੀਆਂ ਕੀ ਸੋਚ ਨੂੰ ਲੈ ਕੇ। ਪਹਿਲੀ ਗੱਲ ਕਿ ਜਦੋਂ ਭਾਰਤ ਨੌਜਵਾਨ ਸਭਾ ਦਾ ਗਠਨ ਕੀਤਾ ਗਿਆ ਤਾਂ ਉਹਦੇ ਵਿੱਚ ਉਹਨਾਂ ਸਾਥੀਆਂ ਦੇ ਨਾਲ ਜਦੋਂ ਮੈਮੋਰੈਂਡਮ ਲਿਖਿਆ ਗਿਆ, ਹਰ ਸਭਾ ਦਾ ਇੱਕ ਮੈਮੋਰੈਂਡਮ ਹੁੰਦਾ, ਉਹਨਾਂ ਨੇ ਉਹ 'ਚ ਇੱਕ ਚੀਜ਼ ਇਨਕੋਰਪੋਰੇਟ ਕਰਾਈ ਕਿ ਧਰਮ ਹਰੇਕ ਦਾ ਪਰਸਨਲ ਹੈ। ਜਦੋਂ ਗੱਲ ਦੇਸ਼ ਦੀ ਆਏਗੀ ਉਦੋਂ ਧਰਮ ਜਾਤ ਦੀ ਗੱਲ ਨਹੀਂ ਹੋਏਗੀ। ਧਰਮ ਨੂੰ ਆਪਣੇ ਘਰ ਤੱਕ ਰੱਖੋ, ਜਿਹਨੂੰ ਮੰਨਣਾ ਮੰਨਣਾ ਚਾਹੇ ਸਿੱਖ ਧਰਮ ਨੂੰ ਮੰਨੋ, ਹਿੰਦੂ ਨੂੰ ਮੰਨੋ, ਮੁਸਲਮਾਨ ਨੂੰ ਮੰਨੋ, ਆਪਣੇ ਘਰ ਤੱਕ। ਜਦੋਂ ਗੱਲ ਦੇਸ਼ ਦੀ ਹੋਏਗੀ ਤਾਂ ਤੁਹਾਡਾ ਰਾਸ਼ਟਰ ਧਰਮ ਹੋਏਗਾ। ਇਹ ਇੱਕ ਡੂੰਘੀ ਸੋਚ, ਕਿਉਂਕਿ ਜੇ ਅਸੀਂ ਧਰਮਾਂ ਦੀ ਲੜਾਈ, ਕਿਉਂਕਿ ਹਿੰਦੁਸਤਾਨ ਦੀ ਜੋ ਪੁਰਾਣੀ ਗੱਲ ਵੀ ਕਰ ਲਈਏ ਤਾਂ ਇੱਥੇ ਜਿੰਨੇ ਇਨਵੇਟਸ ਹੋਏ ਨੇ ਇੰਡੀਆ ਦੇ ਵਿੱਚ, ਉਹ ਧਰਮਾਂ ਦੀ ਲੜਾਈ ਤਾਂ ਹੋਈ ਹੈ। ਉਹ ਧਰਮਾਂ ਦੇ ਕਈ ਉੱਪਰ ਨੀਚੇ ਹੋਏ ਨੇ, ਚਾਹੇ ਉਹ ਆਪਣੇ ਗੁਰੂ ਤੇਗ ਬਹਾਦਰ ਜੀ ਦੇ ਟਾਈਮ ਦੀ ਗੱਲ ਕਰ ਲਈਏ, ਚਾਹੇ ਔਰੰਗਜ਼ੇਬ ਦੇ ਟਾਈਮ ਦੀ ਜਾਂ ਉਸ ਤੋਂ ਪਹਿਲੀ ਗੱਲ ਵੀ ਕਰ ਲਈਏ। ਤਾਂ ਉਹਨਾਂ ਨੇ ਜਦੋਂ ਸੋਚਿਆ ਕਿ ਇੱਕ ਨਵੀਂ ਸੋਚ ਲੈ ਕੇ ਆਉਣੀ, ਤਾਂ ਨਵੀਂ ਸੋਚ ਸਭ ਤੋਂ ਪਹਿਲਾਂ ਉਹਨਾਂ ਨੇ ਸਟੈਪ ਰੱਖਿਆ ਕਿ ਧਰਮ ਤੁਹਾਡਾ ਪਰਸਨਲ ਹੈ ਘਰ ਤੱਕ, ਜਦੋਂ ਦੇਸ਼ ਦੀ ਗੱਲ ਤਾਂ ਰਾਸ਼ਟਰ ਧਰਮ। ਉਸ ਤੋਂ ਅੱਗੇ ਜਦੋਂ ਉਹ ਸਾਂਡਰਸ ਮਟਰ ਤੋਂ ਬਾਅਦ ਅੱਗੇ ਨਿਕਲਦੇ ਨੇ ਚੰਦਰ ਸ਼ੇਖਰ ਆਜ਼ਾਦ ਜੀ ਦੇ ਨਾਲ, ਜਿਹੜੀ ਹਿੰਦੁਸਤਾਨ ਰਿਪਬਲਿਕਨ ਐਸੋਸੀਏਸ਼ਨ, ਹਿੰਦੁਸਤਾਨ ਰਿਪਬਲਿਕਨ ਆਰਮੀ, ਹਾਂਜੀ ਹਿੰਦੁਸਤਾਨ ਰਿਪਬਲਿਕਨ ਆਰਮੀ ਜਦੋਂ ਉਹਨਾਂ ਨੇ ਗਠਨ ਕੀਤਾ ਤਾਂ ਹਿੰਦੁਸਤਾਨ ਰਿਪਬਲਿਕਨ ਆਰਮੀ ਦੇ ਜਦੋਂ ਮੈਮੋਰੈਂਡਮ ਲਿਖਿਆ ਗਿਆ ਤਾਂ ਉਹਦੀਆਂ ਸਾਰੀਆਂ ਗੱਲਾਂ ਸੀ, ਤਾਂ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਮੀ ਆ। ਤਾਂ ਕਮੀ ਕੀ ਸੀ? ਕਹਿੰਦੇ ਸਮਾਜਵਾਦੀ ਕਮੀ ਆ, ਸੋਸ਼ਲਿਜ਼ਮ ਦੀ ਕਮੀ ਆ। ਪਹਿਲਾਂ ਉਹਦਾ ਨਾਮ ਬਦਲ ਕੇ HSR ਹੈ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਆਰਮੀ, ਬਾਅਦ 'ਚ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਵੀ ਬਣੀ। ਪਰ ਸੋਸ਼ਲਿਸਟ ਵਰਡ ਸਮਾਜਵਾਦ ਸੋਚ, ਕਿ ਸਮਾਜਵਾਦ ਵਰਡ ਨੂੰ ਜੇ ਮੈਂ ਕਹਾਂ ਕਿ ਪ੍ਰੀ ਇੰਡੀਪੈਂਡੈਂਸ ਲਾ ਲਓ ਹਿੰਦੁਸਤਾਨ ਦੇ ਵਿੱਚ ਲੈ ਕੇ ਆਉਣ ਵਾਲੇ ਜੇ ਸੀ ਤਾਂ ਉਹ ਸ਼ਹੀਦ ਊਧਮ ਸਰਦਾਰ ਭਗਤ ਸਿੰਘ ਹੀ ਸੀ, ਕਿ ਸਮਾਜਵਾਦ ਸੋਸ਼ਲਿਜ਼ਮ ਵਰਡ ਨੂੰ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੰਡੀਅਨ ਕੋਨਸਟੀਟਿਊਸ਼ਨ ਬਣ ਗਿਆ ਔਰ ਕੋਨਸਟੀਟਿਊਸ਼ਨ ਬਣਾਉਣ ਵਾਲੇ ਬੰਦੇ ਨੂੰ ਮੈਂ ਵੀ ਸਲਿਊਟ ਕਰਦਾ, ਬਟ ਸਮਾਜਵਾਦ ਵਰਡ 1976 ਦੇ ਵਿੱਚ ਆਜ਼ਾਦੀ ਤੋਂ ਕਿੰਨੇ ਸਾਲਾਂ ਬਾਅਦ ਭਗਤ ਸਿੰਘ ਉਹਨਾਂ ਦੀ ਸੋਚ ਨੂੰ ਇਨਕੋਰਪੋਰੇਟ ਕੀਤਾ ਗਿਆ ਥਰੂ ਅਮੈਂਡਮੈਂਟ ਕੋਨਸਟੀਟਿਊਸ਼ਨ ਵਿੱਚ, ਸੋਸ਼ਲਿਜ਼ਮ ਜਿਹੜਾ ਪ੍ਰੈਮਬਲ ਇੰਡੀਅਨ ਕੋਨਸਟੀਟਿਊਸ਼ਨ ਦੇ ਪ੍ਰੈਮਬਲ ਦੇ ਵਿੱਚ। ਔਰ ਜਿਹੜੀ ਉਹਨਾਂ ਦੀ ਸੋਚ ਸੀ ਕਿ ਸਮਾਜਵਾਦ, ਜਦ ਤੱਕ ਸਮਾਜਵਾਦ ਨਹੀਂ ਆਏਗਾ ਸੋਸਾਇਟੀ ਦੇ ਵਿੱਚ ਤਦ ਤੱਕ ਕੀ ਹੋਏਗਾ, ਜਿਹੜਾ ਅਮੀਰ ਹੈ ਉਹ ਅਮੀਰ ਹੁੰਦਾ ਜਾਏਗਾ ਔਰ ਗਰੀਬ ਗਰੀਬ ਹੁੰਦਾ ਜਾਏਗਾ। ਔਰ ਅੱਜ ਵੀ ਜੋ ਸੋਸਾਇਟੀ ਅਸੀਂ ਡੈਡਲੋਕਸ ਦਿੱਲੀ ਦੀ ਸੜਕਾਂ ਦੇਖਦੇ ਪਏ, ਉਹੀ ਆ ਕਿ ਗਰੀਬ ਗਰੀਬ ਹੋਈ ਜਾ ਰਿਹਾ ਔਰ ਸ਼ੋਸ਼ਣ ਸਾਡੇ ਹੀ ਸਾਨੂੰ ਖਾ ਰਹੇ ਨੇ। ਫਰਕ ਸਿਰਫ ਇਹ ਸੀ ਕਿ ਉਹ ਗੋਰੇ ਸੀ ਜਾਂ ਇੱਕ ਹੋਰ ਮੁਲਕ ਤੋਂ ਆ ਰਹੇ ਸੀ, ਇਹ ਸਾਡੇ ਆਪਣੇ ਮੁਲਕ ਦੇ ਨੇ, ਸਾਡੀਆਂ ਸਰਕਾਰਾਂ ਨੇ ਸਾਡੇ ਵੱਲੋਂ ਬਣਾਈਆਂ ਗਈਆਂ ਨੇ ਔਰ ਸਾਨੂੰ ਹੀ ਇਹ ਖਾ ਰਹੀਆਂ ਨੇ। ਔਰ ਉਹਨਾਂ ਦੇ ਖਾਣ ਦੇ ਤਰੀਕੇ ਔਰ ਢੰਗ ਆਲਮੋਸਟ ਅੰਗਰੇਜ਼ਾਂ ਵਾਲੇ ਨੇ, ਪਹਿਲਾਂ ਆਦਤ ਪਾਉਂਦੇ ਨੇ ਫਿਰ ਮਜਬੂਰ ਕਰਦੇ ਨੇ ਫਿਰ ਐਕਸਪਲੋਇਟ ਕਰਦੇ ਜੀ। ਬਿਲਕੁਲ ਸਰ, ਆਮ ਸੋ ਗਲੈਡ ਸੁਖਵਿੰਦਰ ਸਿੰਘ ਜੀ ਕਿ ਤੁਸੀਂ ਇਹ ਕਿਸਾਨ ਅੰਦੋਲਨ ਤੱਕ ਗੱਲ ਲੈ ਕੇ ਆਇਓ। ਸ਼ਹੀਦ ਭਗਤ ਸਿੰਘ ਜੀ ਨੂੰ ਜਦੋਂ ਕੋਰਟ ਵਿੱਚ ਲੈ ਕੇ ਗਏ, ਲਾਹੌਰ ਕੰਸਪਿਰਸੀ ਕੇਸ ਦੀ ਟ੍ਰਾਇਲ ਚੱਲ ਰਹੀ ਸੀ, ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਕੋਰਟ ਨੂੰ, ਕਮਿਸ਼ਨ ਨੂੰ, ਆਪਣੇ ਡਿਫੈਂਸ ਦੇ ਤੌਰ 'ਤੇ ਉਹਨਾਂ ਨੇ ਇਹ ਚਿੱਠੀ ਲਿਖੀ। ਇਹ ਕਦੀ ਕੋਰਟ ਤੱਕ ਪਹੁੰਚੀ ਨਹੀਂ ਜਾਂ ਉਹਨਾਂ ਨੇ ਪੜ੍ਹੀ ਨਹੀਂ, ਕਾਫੀ ਇਹ ਭੜਕਾਊ ਅਤੇ ਇਨਕਲਾਬੀ ਚਿੱਠੀ ਸੀਗੀ। ਬਟ ਇਹਦੇ ਵਿੱਚ ਕੁਛ ਇਹੋ ਜਿਹੇ ਮੈਂ ਕਹਾਂਗੀ ਖਿਆਲਾਤ ਸਨ ਕਿ ਅਗਰ ਆਪਾਂ ਉਸ ਚਿੱਠੀ ਦੇ ਲਫਜ਼ ਅੱਜ ਵਰਡ ਫੋਰ ਵਰਡ ਪੜ੍ਹਦੇ ਹਾਂ ਤਾਂ ਉਹ ਐਗਜੈਕਟਲੀ, ਅਗਰ ਤੁਹਾਨੂੰ ਪਤਾ ਨਾ ਹੋਏ ਕਦੋਂ ਲਿਖੀ ਸੀ, ਕਿੰਨੇ ਲਿਖੀ ਸੀ, ਉਹ ਅੱਜ ਇਸ ਕਿਸਾਨ ਮੋਰਚੇ 'ਤੇ ਇੰਨੇ ਜ਼ਿਆਦਾ ਲਾਗੂ ਹੁੰਦੇ, ਲਾਈਕ ਮੈਨੂੰ ਤਾਂ ਪੜ੍ਹ ਕੇ ਹੈਰਾਨੀ ਹੋ ਰਹੀ ਸੀ। ਮੈਂ ਤੁਹਾਡੇ ਨਾਲ ਵੀ ਇਹ ਸਾਂਝੀ ਕੀਤੀ, ਬਟ ਇਸ ਚਿੱਠੀ ਵਿੱਚ ਉਹਨਾਂ ਨੇ ਕੁਛ ਇਹੋ ਜਿਹੀ ਚੀਜ਼ਾਂ ਲਿਖੀਆਂ, ਮੈਂ ਵਿਊਅਰਸ ਲਈ ਪੜ੍ਹ ਕੇ ਸੁਣਾਉਂਦੀ ਹਾਂ ਕਿ ਜਦੋਂ ਕੋਈ ਕਾਨੂੰਨ ਬਣਦੇ ਹੈ ਕਿ ਜੋ ਸੈਂਕਟਿਟੀ ਆਫ ਦਾ ਲਾਅ ਹੁੰਦੀ ਹੈ, ਇਟ ਕੈਨ ਬੀ ਮੇਨਟੇਨਡ ਓਨਲੀ ਐਜ਼ ਲੌਂਗ ਐਜ਼ ਦੀ ਇਟ ਇਜ਼ ਦੀ ਐਕਸਪ੍ਰੈਸ਼ਨ ਆਫ ਦਾ ਵਿਲ ਆਫ ਦਾ ਪੀਪਲ, ਕਿ ਕਾਨੂੰਨ ਲੋਕਾਂ ਦੀ ਐਕਸਪ੍ਰੈਸ਼ਨ ਉਹਨਾਂ ਦੇ ਹੱਕ ਦੇ ਵਿੱਚ ਹੋਣਾ ਚਾਹੀਦਾ। ਜਦੋਂ ਇਹ ਇੱਕ ਹਥਿਆਰ ਬਣ ਜਾਂਦਾ, ਜਦੋਂ ਲਾਅ ਇੱਕ ਓਪਰੈਸਿੰਗ ਕਲਾਸ ਦਾ ਹਥਿਆਰ ਬਣ ਜਾਂਦਾ ਹੈ, ਇਹ ਆਪਣੀ ਸਿਗਨੀਫਿਕੈਂਸ ਗਵਾ ਦਿੰਦਾ ਹੈ, ਆਪਣੇ ਅਸੂਲ, ਜੋ ਇਹਦਾ ਫੰਡਾਮੈਂਟਲ ਜੋ ਕੰਡੀਸ਼ਨ ਹੈਗੀ ਫਾਰ ਜਸਟਿਸ, ਉਹ ਗਵਾ ਦਿੰਦਾ ਹੈ। ਇਸ ਤਰ੍ਹਾਂ ਦੇ ਖਿਆਲਾਤ ਤੁਸੀਂ ਕਿਸ ਤਰ੍ਹਾਂ ਸਾਨੂੰ ਦੱਸ ਸਕਦੇ ਹੋ? ਤੁਸੀਂ ਵੀ ਇੱਕ ਐਡਵੋਕੇਟ ਹੋ, ਤੁਸੀਂ ਹੁਸ਼ਿਆਰਪੁਰ ਦੇ ਵਿੱਚ ਡਿਸਟ੍ਰਿਕਟ ਕੋਰਟਸ ਦੇ ਵਿੱਚ 15 ਤੋਂ ਵੱਧ ਸਾਲਾਂ ਤੋਂ ਕੰਮ ਕਰੇ, ਤੁਹਾਡੇ ਪਰਿਵਾਰ ਦੇ ਵਿੱਚ ਹੋਰ ਐਡਵੋਕੇਟ ਹਨ। ਜੋ ਲਾਅ ਦੀ ਗੱਲ ਆਉਂਦੀ ਹੈ, ਜੋ ਖਿਆਲਾਤ, ਜੋ ਸੋਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਉਸ ਵੇਲੇ 90 ਸਾਲ ਤੋਂ ਪਹਿਲੇ ਲਿਖੀ ਸੀ, ਉਹ ਅੱਜ ਕਿਸ ਤਰ੍ਹਾਂ ਲਾਗੂ ਹੁੰਦੀ ਹੈ ਇਸ ਕਿਸਾਨ ਅੰਦੋਲਨ ਦੇ ਵਿੱਚ? ਜਿਹੜੀ ਅਸੀਂ ਲਾਅ ਦੀ ਗੱਲ ਕਰੀਏ, ਲਾਅ ਦੀ ਗੱਲ ਸਿੱਧੀ ਗੱਲ ਇਹ ਹੈ ਕਿ ਦੋ ਟੁੱਕ ਗੱਲ ਹੈ ਕਿ ਜਿਹੜਾ ਕਾਨੂੰਨ ਹੈ ਉਹ ਪਬਲਿਕ ਲਈ ਬਣਾਇਆ ਜਾਣਾ,
ਉਹ ਜੇ ਕਾਨੂੰਨ ਕੁਛ ਫੈਮਿਲੀਜ਼ ਦੇ ਲਈ ਕੁਛ ਪਰਸਨਸ ਲਈ ਬਣਾਇਆ ਜਾਏਗਾ ਉਹ ਕਾਨੂੰਨ ਹੀ ਕਾਨੂੰਨ ਨਹੀਂ ਹੈ ਇਸੇ ਕਰਕੇ ਅੱਜ ਇੰਨਾ ਵਾਅਦਾ ਵਿਦਰੋਹ ਕਰ ਰਿਹਾ 1907 ਦੇ ਵਿੱਚ ਵੀ ਜਦੋਂ 1909 ਦੇ ਵਿੱਚ ਜਦੋਂ ਅੰਗਰੇਜ਼ ਕਾਨੂੰਨ ਲੈ ਕੇ ਆਏ ਸੀ ਉਦੋਂ ਸਭ ਤੋਂ ਪਹਿਲਾਂ ਪਗੜੀ ਸਮਝਟਾ ਲਹਿਰ ਚੱਲੀ ਸੀ ਜਿਹਦੀ ਸ਼੍ਰੀ ਅਮਰਦਾਸ ਪਾਲ ਸਿੰਘ ਨੇ ਚਾਚਾ ਜੀ ਨੂੰ ਕੀਤੀ ਔਰ ਉਸ ਟਾਈਮ ਵੀ 9 ਮਹੀਨੇ ਲੱਗੇ ਸੀ ਇਸ ਉਹਨਾਂ ਕਾਨੂੰਨਾਂ ਨੂੰ ਵਾਪਸ ਲੈ ਕੇ ਆਉਣ ਉਦੋਂ ਵੀ ਅੰਗਰੇਜ਼ ਨੇ ਕਾਨੂੰਨ ਇਸ ਢੰਗ ਨਾਲ ਬਣਾਇਆ ਸੀ ਕਿ ਜੇ ਕਿਸੇ ਦਾ ਬੇਟਾ ਬੱਚਾ ਨਹੀਂ ਹੈਗਾ ਤਾਂ ਪ੍ਰਾਪਰਟੀ ਸਰਕਾਰ ਨੂੰ ਵਾਪਸ ਚਲ ਜਾਏਗੀ ਔਰ ਜਿਹੜੀ ਪ੍ਰਾਪਰਟੀ ਆ ਉਹਦੇ ਪਹਿਲੇ ਬੱਚੇ ਨਹੀਂ ਰਹੇਗੀ ਜੇ ਉਹਨਾਂ ਪਹਿਲਾਂ ਬੇਟਾ ਨਹੀਂ ਬੇਟੀ ਆ ਤਾਂ ਵੀ ਪ੍ਰਾਪਰਟੀ ਸਰਕਾਰ ਕੋਲ ਚਲ ਜਾਏਗੀ ਜਿਹੜੀ ਕ੍ਰੀਮਲੈਂਡ ਨੂੰ ਲੈਣ ਦੇ ਲਈ ਇਹਦੇ ਲਈ ਇੱਕ ਚੀਜ਼ ਬੜੀ ਬਿਊਟੀਫੁਲ ਜਿਹੀ ਸਮਝਣ ਵਾਲੀ ਗੱਲ ਹੈ ਕਿਉਂਕਿ ਬੇਸਿਕਲੀ ਜੇ ਅਸੀਂ ਮੈਂ ਇਸ ਟਾਈਮ ਇੰਡੀਆ ਦੀ ਗੱਲ ਕਰਾਂ ਤਾਂ ਇੰਡੀਆ ਦੇ ਵਿੱਚ ਪੰਜਾਬ ਦੇ ਮਗਰ ਕਿਉਂ ਲੱਗੇ ਹੋਏ ਨੇ ਜਿੰਦਾ ਆਪਣਾ ਤੁਹਾਡੇ USA ਵਿੱਚ ਕੈਲੀਫੋਰਨੀਆ ਸਟੇਟ ਹੈ ਐਗਰੀਕਲਚਰ ਵਾਈਜ਼ ਬਹੁਤ ਬੈਸਟ ਸਟੇਟ ਹੈ ਜਿੱਥੇ ਤੱਕ ਮੇਰੀ ਨੌਲੇਜ ਹੈ ਤਾਂ ਪੰਜਾਬ ਹਿੰਦੁਸਤਾਨ ਦੇ ਵਿੱਚ ਬਹੁਤ ਐਗਰੀਕਲਚਰ ਬੇਸਡ ਸਟੇਟ ਹੈ ਔਰ ਇਹਦੇ ਵਿੱਚ ਸਭ ਕੁਛ ਬੜਾ ਸਿਸਟਮੈਟਿਕ ਹੈ ਅੱਜ ਤੋਂ ਬਹੁਤ ਸਾਲ ਪਹਿਲਾਂ ਆਫਟਰ ਓਵਰ ਇੰਡੀਪੈਂਡੈਂਸ ਇੱਕ ਸਾਡੇ ਚੀਫ ਮਿਨਿਸਟਰ ਸਾਹਿਬ ਹੋਏ ਨੇ ਜਿਹਨਾਂ ਨੂੰ ਨਾਮ ਮੈਂ ਜ਼ਿਕਰ ਕਰਨਾ ਜ਼ਰੂਰੀ ਸਮਝਾਂਗਾ ਸਰਦਾਰ ਪ੍ਰਤਾਪ ਸਿੰਘ ਕਹਿ ਰਹੇ ਉਹ ਉਹਨਾਂ ਨੂੰ ਅਸੀਂ ਅਮੈਰੀਕਨ ਸਿੱਖ ਕਹਿੰਦੇ ਸੀ ਉਹ ਮੱਝ ਦੀ ਧਰਤੀ ਜਦੋਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸੀ ਤਾਂ USA ਦੇ ਵਿੱਚ ਪੜ੍ਹੇ ਵੀ ਤਾਂ ਜੋਬ ਵੀ ਕੀਤੀ ਤਾਂ ਆਫਟਰ ਇੰਡੀਅਨ ਪੋਲੀਟਿਕਸ ਦੇ ਵਿੱਚ ਕਾਂਗਰਸ ਦੇ ਵਿੱਚ ਉਹ ਸੀ ਤਾਂ ਰੈਵੋਲਿਊਸ਼ਨ ਵੀ ਸੀ ਤਾਂ ਉਹ ਆਪਣੇ ਚੀਫ ਮਿਨਿਸਟਰ ਬਣੇ ਉਹਨਾਂ ਨੇ ਪੰਜਾਬ ਨੂੰ ਕੰਸੋਲੀਡੇਟ ਕਰਕੇ ਲੈਂਡਸ ਨੂੰ ਕੰਸੋਲੀਡੇਟ ਕੀਤਾ ਲੈਂਡਸ ਨੂੰ ਕੰਸੋਲੀਡੇਟ ਕਰਕੇ ਚੰਗੀ ਨਾ ਚੰਗੀ ਮਾੜੀ ਨਾ ਮਾੜੀ ਕਰਕੇ ਹਰੇਕ ਦਾ ਟੱਕ ਬਣਿਆ ਔਰ ਹਰੇਕ ਨੂੰ ਇੱਕ ਟਿਊਬਲ ਕਨੈਕਸ਼ਨ ਜਾਂ ਸਿੰਚਾਈ ਦਾ ਸਾਧਨ ਮਿਲਿਆ ਉਹਦੇ ਕਰਕੇ ਕੀ ਹੋਇਆ ਕਿ ਜਿਹੜੇ ਪੰਜਾਬ ਦਾ ਛੋਟੇ ਤੋਂ ਛੋਟਾ ਕਿਸਾਨ ਆ ਉਹਦੇ ਕੋਲ ਆਪਣਾ ਟਿਊਬਲ ਸੀ ਆਪਣਾ ਪਾਣੀ ਸੀ ਉਹ ਜ਼ਮੀਨ ਇਕੱਠੀ ਸੀ ਉਹ ਉਹਦੇ ਨਾਲ ਕੀ ਹੋਇਆ ਕਿ ਖੇਤੀ ਜਿਹੜੀ ਹੈਗੀ ਹੈ ਪ੍ਰਫੁੱਲਤ ਹੋਈ ਔਰ ਪੰਜਾਬ 'ਚ ਗ੍ਰੀਨ ਰੈਵੋਲਿਊਸ਼ਨ ਆਇਆ ਸਭ ਕੁਛ ਆਇਆ ਔਰ ਪੰਜਾਬ ਹੀ ਐਸਾ ਹੈ ਕਿ ਜਿਹੜਾ ਹਿੰਦੁਸਤਾਨ ਦਾ ਪੂਰੇ ਭਾਰਤ ਦਾ ਜਿਹੜਾ ਸਿਸਟਮ ਹੈਗਾ ਉਹਨੂੰ ਪੂਰਾ ਢਿੱਡ ਭਰ ਰਿਹਾ ਔਰ ਜਿਹੜੇ ਹੁਣ ਕਾਨੂੰਨ ਆ ਜੇ ਉਹ ਕਾਨੂੰਨ ਹੀ ਇੱਕ ਇਸ ਤਰ੍ਹਾਂ ਦੇ ਬਣਾਏ ਜਾਣਗੇ ਕਿ ਕਿਸਾਨ ਦੇ ਹੱਥੋਂ ਉਹਦੀ ਰੋਟੀ ਖਿੱਚੀ ਜਾਏਗੀ ਉਹਦਾ ਹੱਕ ਲਿਆ ਜਾਏਗਾ ਦੇਖਿਆ ਜਾਵੇ ਤਾਂ MSP ਵਗੈਰਾ ਜਾਂ ਬਹੁਤ ਘੱਟ ਫਸਲਾਂ ਦੇ ਉੱਤੇ ਹੈ ਸਾਰੀਆਂ ਫਸਲਾਂ ਤਾਂ ਨਹੀਂ ਹੈਗੀਆਂ ਜਿਹੜੀਆਂ ਪੈਰਿਸ਼ੇਬਲ ਆਈਟਮਸ ਆ ਉਹਨਾਂ ਦੇ ਤਾਂ ਮਿਲਦੀ ਨਹੀਂ ਬਟ ਫਿਰ ਵੀ ਜਿਹੜੀਆਂ ਚੀਜ਼ਾਂ ਦੇ ਮਿਲਦੀ ਪਈ ਆ ਤਾਂ ਤੁਸੀਂ ਉਹਨੂੰ ਵੀ ਖਤਮ ਕਰਨ ਜਾ ਰਹੇ ਹੋ ਔਰ ਇੱਕ ਢੰਗ ਨਾਲ ਡਾਇਰੈਕਟਲੀ ਔਰ ਇਨਡਾਇਰੈਕਟਲੀ ਕਿਸਾਨਾਂ ਕੋਲੋਂ ਜ਼ਮੀਨਾਂ ਗਵਰਨਮੈਂਟ ਲੈ ਕੇ ਜਾ ਰਹੀ ਹੈ ਜਾਂ ਕੁਛ ਵੀ ਕਰ ਰਹੀ ਹੈ ਕਾਨੂੰਨ ਬਣਾ ਕੇ ਮੈਂ ਕਾਨੂੰਨ ਦੀ ਤਹਿ ਤੱਕ ਨਾ ਜਾਂਦਾ ਹੋਇਆ ਸਿਰਫ ਇਨ ਸ਼ੋਰਟ ਇਹ ਦੱਸਾਂਗੇ ਜਿਹੜਾ ਕਾਨੂੰਨ ਵੀ ਪਬਲਿਕ ਐਟ ਲਾਰਜ ਲਈ ਨਹੀਂ ਸਹੀ ਹੈ ਉਹਦੇ ਵਾਸਤੇ ਵਿਦਰੋਹ ਕਰਨਾ ਉਹਦੇ ਵਾਸਤੇ ਰਿਵੋਲਟ ਕਰਨਾ ਸ਼ਾਂਤਮਈ ਢੰਗ ਦੇ ਨਾਲ ਸਟਾਰਟਿੰਗ ਉਹਦੀ ਸ਼ਾਂਤਮਈ ਢੰਗ ਨਾਲ ਕਰਨਾ ਸਾਡਾ ਫਰਜ਼ ਬਣਦਾ ਹੈ ਹਰੇਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ ਚਾਹੇ ਉਹ ਕਿਸੇ ਵੀ ਮੁਲਕ ਦਾ ਹੋਵੇ ਜੀ ਔਰ ਇਸ ਟਾਈਮ ਪੰਜਾਬੀਆਂ ਨੇ ਹਮੇਸ਼ਾ ਹਰੇਕ ਅੰਦੋਲਨ ਨੂੰ ਲੀਡ ਕੀਤਾ ਹੈ ਜੀ ਕਿਉਂਕਿ ਸਮੱਸਿਆ ਇਕੱਲੀ ਪੰਜਾਬ ਦੀ ਨਹੀਂ ਹਿੰਦੁਸਤਾਨ ਦੇ ਹਰੇਕ ਸਟੇਟ ਦੀ ਇਹ ਸਮੱਸਿਆ ਹੈ ਜੀ ਸਿਰਫ ਪੰਜਾਬੀ ਲੀਡ ਕਰ ਰਹੇ ਉਹਦੇ ਵਿੱਚ ਵੀ ਇੱਕ ਰੀਜ਼ਨ ਆ ਰੀਜ਼ਨ ਬਿਹਾਈਂਡ ਇਹ ਆ ਕਿ ਜਿੰਨੀਆਂ ਕੁਰਬਾਨੀਆਂ ਅੱਜ ਤੱਕ ਦਿੱਤੀਆਂ ਉਹ ਪੰਜਾਬੀਆਂ ਨੇ ਦਿੱਤੀਆਂ ਪਰ ਪੰਜਾਬੀਆਂ ਦੇ ਨਾਲ ਅਸੀਂ ਬੰਗਾਲੀਆਂ ਨੂੰ ਨਹੀਂ ਭੁੱਲ ਸਕਦੇ ਕਿਉਂਕਿ ਪੰਜਾਬ ਔਰ ਬੰਗਾਲ ਇਹ ਗੁਲਾਮ ਭਾਰਤ ਕਹਿ ਲਓ ਜਾਂ ਪ੍ਰੀ ਇੰਡੀਪੈਂਡੈਂਟ ਭਾਰਤ ਦੇ ਉਹ ਸੂਬੇ ਸੀ ਕਿ ਜਿਹਨਾਂ ਨੇ ਸਭ ਤੋਂ ਜ਼ਿਆਦਾ ਰੈਵੋਲਿਊਸ਼ਨਰੀ ਪੈਦਾ ਕੀਤੇ ਚਾਹੇ ਉਹ ਸੁਭਾਸ਼ ਚੰਦਰ ਬੋਸ ਸੀ ਜੈ ਹਿੰਦ ਫੌਜ ਹੋਵੇ ਜਿਹਨੇ ਅੰਗਰੇਜ਼ਾਂ ਨੂੰ ਇੰਡੀਆ ਕੁਇਟ ਕਰਨ ਲਈ ਮਜਬੂਰ ਕਰ ਦਿੱਤਾ ਚਾਹੇ ਸ਼ਹੀਦ ਰਣਜੀਤ ਭਗਤ ਸਿੰਘ ਉਹਨਾਂ ਨੂੰ ਚਲਾਇਆ ਅੰਦੋਲਨ ਪੈਰਲਲ ਮੂਵਮੈਂਟਸ ਚੱਲੀਆਂ ਬੰਗਾਲ ਔਰ ਪੰਜਾਬ 'ਚ ਮੈਂ ਪੰਜਾਬ ਕਈ ਵਾਰੀ ਜਦੋਂ ਪੰਜਾਬ ਦੀ ਗੱਲ ਲੋਕੀ ਕਹਿੰਦੇ ਪੰਜਾਬ ਮੈਂ ਪੰਜਾਬ ਓਲਡ ਪੰਜਾਬ ਦੀ ਗੱਲ ਕਰ ਰਿਹਾ ਜਿਹਦੇ ਵਿੱਚ ਪਾਕਿਸਤਾਨ ਵੀ ਆਉਂਦਾ ਪੂਰਾ ਤਾਂ ਇੱਧਰੋਂ ਹਰਿਆਣਾ ਵੀ ਹਿਮਾਚਲ ਵੀ ਕਾਫੀ UP ਦੇ ਕਈ ਏਰੀਆ ਜੀ ਉਹ ਕਾਨੂੰਨ ਇਸੇ ਕਰਕੇ ਜਿਹੜੀ ਆਵਾਜ਼ ਚੱਕੀ ਆ ਪੰਜਾਬ ਦੇ ਕਿਸਾਨ ਨੇ ਚੱਕੀ ਆ ਉਹਦੇ ਪਿੱਛੇ ਰੀਜ਼ਨ ਕਿ ਪੰਜਾਬ ਦਾ ਕਿਸਾਨ ਸਭ ਤੋਂ ਜ਼ਿਆਦਾ ਵਿਜੀਲੈਂਟ ਹੈ ਪੜ੍ਹਿਆ ਲਿਖਿਆ ਹੈ ਉਹਨੂੰ ਪਤਾ ਹੈ ਕਿ ਕਿੱਦਾਂ ਇਸ ਨੂੰ ਗੱਲ ਨੂੰ ਕਿੱਦਾਂ ਆਪਣੀ ਗੱਲ ਨੂੰ ਰੱਖਣਾ ਇਸ ਚੀਜ਼ ਨੂੰ ਦਬਾਉਣ ਦੇ ਲਈ ਸਰਕਾਰਾਂ ਬਹੁਤ ਕੁਛ ਕਰ ਰਹੀਆਂ ਨੇ ਬਟ ਜਿਹੜੀ ਗੱਲ ਸ਼੍ਰੀ ਰਣਜੀਤ ਭਗਤ ਸਿੰਘ ਨੇ ਅੱਜ ਤੋਂ 100 ਸਾਲ ਪਹਿਲਾਂ ਕਿਹਾ ਮੈਂ ਕਹਿ ਸਕਦਾ ਕਹੀ ਸੀ ਜਦੋਂ 90 ਸਾਲ ਤੋਂ ਉਹਦੀ ਸ਼ਹਾਦਤ ਨੂੰ ਹੋ ਗਏ ਔਰ ਜੇਲ੍ਹ ਤੋਂ ਪਹਿਲਾਂ ਕਹਿ ਲਓ ਜਾਂ 95 ਸਾਲ ਪਹਿਲਾਂ ਜਿਹੜੀ ਗੱਲ 95-100 ਸਾਲ ਪਹਿਲਾਂ ਉਹਦੀ ਗੱਲ ਕਹੀ ਹੋਈ ਉਹ ਬਿਲਕੁਲ ਸਹੀ ਹੈ ਕਿ ਕਾਨੂੰਨ ਜਦੋਂ ਵੀ ਗਲਤ ਬਣੇਗਾ ਉਹਦੇ ਲਈ ਰਿਵੋਲਟ ਕਰਨਾ ਸਾਡਾ ਜਨਮ ਸਿੱਧ ਅਧਿਕਾਰ ਹੈ ਬਿਲਕੁਲ ਔਰ ਸਰਕਾਰਾਂ ਕੋਈ ਹੱਕ ਨਹੀਂ ਹੈ ਕਿ ਉਹ ਐਸਾ ਕਾਨੂੰਨ ਬਣਾਉਣ ਕਿ ਜਿਹੜਾ ਜਿਹਦੇ ਬਾਰੇ ਪਬਲਿਕ ਐਟ ਲਾਰਜ ਕਹੇ ਕਿ ਸਾਡੇ ਹੱਕ ਦਾ ਨਹੀਂ ਹੈ Absolutely. Sukhwinder Singh Sangha ji, direct descendant of Shaheed-e-Azam Sardar Bhagat Singh ji, sir naal judean. Kuch callers bhi sir naal jude hege sir, tor naal gal karna chahnde hain, main unna to bhi sun lendi hain. Sat Sri Akaal, tusi on air ho. Ashmita ji, Sangha sahab,
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸ਼ਹੀਦਾਂ ਜੀ ਪ੍ਰਣਾਮ ਸ਼ਹੀਦਾਂ ਨੂੰ। ਅੰਗਦ ਸਾਹਿਬ ਤੁਸੀਂ ਸ਼ਹੀਦਾਂ ਦੇ ਪਰਿਵਾਰ ਚੋਂ, ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਚੋਂ, ਮੇਰਾ ਸਿਰ ਝੁਕਦਾ ਤੁਹਾਨੂੰ ਕਿ ਸੱਚਾ ਸੁੱਚਾ ਇੱਕ ਪਰਿਵਾਰ ਹੈ। ਮੈਂ ਇੱਕ ਛੋਟੇ ਛੋਟੇ ਦੋ ਸਵਾਲ ਕਰਨਾ ਚਾਹੁੰਦਾ ਹਾਂ ਤੁਹਾਨੂੰ। ਭਗਤ ਸਿੰਘ ਸਾਹਿਬ ਦੀ ਜਿਹੜੀ ਸ਼ਹਾਦਤ ਹੋਈ ਸੀ ਜਾਂ ਸ਼ਹੀਦੀ ਹੋਈ ਸੀ, ਉਹਦੇ ਖਿਲਾਫ ਜਿਹੜੀ ਗਵਾਹੀ ਦਿੱਤੀ ਸੀ ਉਹ ਕਿਹੜੇ ਗਰੁੱਪ ਨੇ ਦਿੱਤੀ ਸੀ? ਕਾਂਗਰਸੀਆਂ ਨੇ ਦਿੱਤੀ ਸੀ, ਅਕਾਲੀ ਦਲ ਨੇ, ਕਿ ਆਰਐਸਐਸ ਦੇ ਬੰਦੇ ਨੇ ਦਿੱਤੀ ਸੀ? ਇਹਦੇ ਬਾਰੇ ਦੱਸ ਦਿਓ। ਦੂਜੀ ਗੱਲ ਆਪਾਂ ਕੀਤੀ ਆ ਅਸ਼ਮਿਤਾ ਜੀ, ਭਾਈ ਸਾਹਿਬ ਸੰਘਾ ਸਾਹਿਬ ਨੇ, ਕਿ ਭਗਤ ਸਿੰਘ ਜੀ ਉਸ ਟਾਈਮ ਆਖਰੀ ਵੇਲੇ ਲੈਨਨ ਦੀ ਕਿਤਾਬ ਪੜ੍ਹ ਰਹੇ ਸੀ। ਜੇ ਇਸ ਵੇਲੇ ਅੱਜ ਦੇ ਟਾਈਮ ਅਸੀਂ ਭਾਰਤ ਦੇ ਵਿੱਚ ਲੈਨਨ ਦੀ ਕਿਤਾਬ ਪੜ੍ਹੀਏ ਜਾਂ ਭਗਤ ਸਿੰਘ ਦੀ ਸੋਚ ਦੇ ਉੱਤੇ ਤੁਰੀਏ, ਤੁਹਾਨੂੰ ਨਹੀਂ ਲੱਗਦਾ ਕਿ ਸਾਨੂੰ ਤਾਂ ਅੱਤਵਾਦੀ, ਖਾਲਿਸਤਾਨੀ, ਮਾਓਵਾਦੀ, ਵੱਖਵਾਦੀ ਇਹ ਸਾਰੇ ਇਲਜ਼ਾਮ ਲਾ ਦਿੱਤੇ ਜਾਣਗੇ? ਇਹਦੇ ਬਾਰੇ ਜਰਾ ਤੁਸੀਂ ਦੱਸੋ। ਜੇ ਯੂਥ ਉਸ ਰਾਹ ਤੇ ਤੁਰਨਾ ਵੀ ਚਾਹੇ, ਸੱਚੇ ਸੁੱਚੇ ਰਾਹ ਦੇ ਉੱਤੇ, ਯੂਥ ਕੋਲ ਕੋਈ ਚਾਰਾ ਹੈਗਾ? ਇਹਦੇ ਬਾਰੇ ਜਰਾ ਤੁਸੀਂ ਦੱਸੋ। ਧੰਨਵਾਦ ਜੀ। ਥੈਂਕ ਯੂ ਸੋ ਮੱਚ। ਤੁਹਾਡੇ ਇੰਨੇ, ਮੈਂ ਕਹਾਂਗੀ, ਪਰਟੀਨੈਂਟ ਅਹਿਮ ਕੁਐਸਚਨ ਤੁਸੀਂ ਸਵਾਲ ਰੱਖੇ ਸਾਡੇ ਗੈਸਟ ਲਈ। ਸੁਖਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਤੁਹਾਡੇ ਦੋਏ ਕੁਐਸਚਨ ਦਾ ਜਵਾਬ ਦਿੰਦਾ ਜੀ। ਤੁਸੀਂ ਬਹੁਤ ਵਧੀਆ ਕੁਐਸਚਨ ਕੀਤੇ ਨੇ। ਜਿੱਦਾਂ ਪਹਿਲਾਂ ਤੁਹਾਡੇ ਲਾਸਟ ਕੁਐਸਚਨ ਦਾ ਜਵਾਬ ਦਊਂਗਾ ਕਿ ਜਿਹੜੀ ਜਿਹੜੀ ਅਸੀਂ ਵਿਚਾਰਧਾਰਾ ਦੀ ਗੱਲ ਕਰਦੇ ਹਾਂ, ਕਮਿਊਨਿਸਟ ਵਿਚਾਰਧਾਰਾ ਸੀ ਜਾਂ ਇਹ ਕਹਿ ਲਓ ਕਿ ਇਨਕਲਾਬੀ ਵਿਚਾਰਧਾਰਾ ਸੀ, ਰੈਵੋਲਿਊਸ਼ਨਰੀ ਸੀ, ਇਹ ਇੱਕ ਯੂਥ ਦਾ ਰਾਈਟ ਬਣਦਾ। ਜੇ ਅਸੀਂ ਕਹੀਏ ਕਿ ਇੱਕ ਜਿਹੜਾ ਪੰਡਿਤ ਹੈ ਔਰ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਪ੍ਰੀਚਰ ਨੇ, ਪਾਠੀ ਸਾਹਿਬ ਨੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਨੌਲੇਜ ਹੋਣੀ ਚਾਹੀਦੀ, ਇੱਕ ਪੰਡਿਤ ਨੂੰ ਰਮਾਇਣ ਦੀ ਨੌਲੇਜ ਹੋਣੀ ਚਾਹੀਦੀ। ਮੈਂ ਕਹਿੰਦਾ ਕਿ ਜੇ ਅਸੀਂ ਇੱਕ ਰਾਸ਼ਟਰ ਦੀ ਗੱਲ ਕਰੀਏ, ਰਾਸ਼ਟਰਵਾਦੀ ਹੋਣ ਦੀ ਗੱਲ ਕਰੀਏ, ਇੱਕ ਇਨਕਲਾਬੀ ਹੋਣ ਦੀ ਗੱਲ ਕਰੀਏ, ਤਾਂ ਸਾਡਾ ਰਾਈਟ ਬਣਦਾ ਕਿ ਇਹ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ। ਜਿੱਥੇ ਤੱਕ ਗੱਲ ਸਰਕਾਰਾਂ ਦੀ ਹੈ, ਸਰਕਾਰਾਂ ਨੇ ਹਮੇਸ਼ਾ ਇਹਨਾਂ ਚੀਜ਼ਾਂ ਨੂੰ ਸਪਰੈਸ ਕੀਤਾ। ਉਹ ਹੁਣ ਵੀ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ, ਮੇਰਾ ਖਿਆਲ ਹੈ ਕਿ ਕਿੰਨੀ ਵਾਰੀ ਖਾਲਿਸਤਾਨ ਦਾ ਨਾਰਾ ਲਾਇਆ ਗਿਆ, ਕਿੰਨੀ ਵਾਰੀ ਕਈ ਕੁਛ ਕਰਨ ਦੀ ਕੋਸ਼ਿਸ਼ ਕੀਤੀ, 26 ਜਨਵਰੀ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਮੀਡੀਆ ਬਾਰੇ ਮੈਂ ਕਹਾਂ, ਟਿੱਪਣੀ ਨਹੀਂ ਕਰ ਸਕਦਾ ਕਿ ਇੰਡੀਆ ਮੀਡੀਆ ਪ੍ਰੋਪਰਲੀ ਇਮਾਨਦਾਰੀ ਨਾਲ ਕੰਮ ਨਹੀਂ ਕਰ ਰਿਹਾ, ਬਿਕੋਜ਼ ਦੇਖਿਆ ਜਾਵੇ ਤਾਂ ਮੀਡੀਆ ਵੀ ਇੱਕ ਪਿੱਲਰ ਦੇ ਤੌਰ ਤੇ ਗਿਣਿਆ ਜਾਂਦਾ ਡੈਮੋਕ੍ਰੇਸੀ ਦਾ, ਬਟ ਉਹ ਸਾਰਿਆਂ ਨੂੰ ਪਤਾ ਉਹਦੇ ਬਾਰੇ ਮੈਂ ਕੀ ਜਰਾ ਟਿੱਪਣੀ ਕਰਾਂ ਜੀ। ਜਿੱਥੇ ਤੱਕ ਆਪਣਾ ਸਵਾਲ ਆ ਕਿ ਟੈਗ ਲਾਏ ਜਾ ਰਹੇ ਨੇ, ਦੇਖੋ ਦੋਸਤੋ, ਅੱਜ ਟਾਈਮ ਆ ਗਿਆ ਕਿ ਅਸੀਂ ਇਹ ਸੋਚੀਏ ਕਿ ਭਗਤ ਸਿੰਘ ਜੰਮੇਗਾ ਤਾਂ ਗੁਆਂਢੀਆਂ ਦੇ ਘਰ ਜੰਮੇਗਾ, ਆਪ ਉਹਨਾਂ ਦੀ ਮਿਸਾਲ ਨੂੰ ਲੈ ਕੇ ਤੁਰਨਾ ਪੈਣਾ, ਔਰ ਜੋ ਰਸਤੇ ਉਹਨਾਂ ਸਾਨੂੰ ਦਿਖਾਏ ਸੀ, ਇੱਕ ਲੀਹ ਦਿੱਤੀ ਹੋਈ ਆ, ਉਸ ਲੀਹ ਦੇ ਉੱਤੇ ਤੁਰਨਾ ਹੀ ਬਾਕੀ ਆ। ਲੀਹ ਸਾਡੇ ਸਾਹਮਣੇ ਆ, ਰਸਤਾ ਸਾਡੇ ਸਾਹਮਣੇ ਆ, ਅਰਥ ਸਾਨੂੰ ਸਮਝਾ ਦਿੱਤੇ ਆ ਕਿ ਅਸੀਂ ਸਾਡਾ ਟਾਰਗੇਟ ਕੀ, ਸਾਡਾ ਟਾਰਗੇਟ ਆ ਸਮਾਜਵਾਦ, ਤਾਂ ਸਮਾਜਵਾਦ ਤੱਕ ਪਹੁੰਚਣਾ ਉਹਦੇ ਜਿਹੜੇ ਰਸਤੇ ਵੀ ਚੁਣਨੇ ਪੈਣ ਉਹ ਚੁਣਨੇ ਪੈਣਗੇ। ਭਗਤ ਸਿੰਘ ਉਹਨਾਂ ਨੇ ਵੀ ਰਸਤੇ ਚੁਣੇ ਸੀ, ਸ਼ਾਂਤੀ ਦਾ ਵੀ ਚੁਣਿਆ ਸੀ, ਔਰ ਉਹਨਾਂ ਨੇ ਸ਼ਾਂਤੀ ਦੇ ਰਸਤੇ ਨਾਲ ਰਾਹੀਂ ਹੀ ਪਹੁੰਚ ਕੇ ਪਾਰਲੀਮੈਂਟ ਦੇ ਵਿੱਚ ਜਦੋਂ ਬੰਬ ਸਿੱਟਿਆ, ਉਸ 'ਚ ਕਿਸੇ ਦੀ ਜਾਨ ਨਹੀਂ ਗਈ। ਉਹਦਾ ਮੇਨ ਟਾਰਗੇਟ ਇਹੀ ਸੀ ਕਿ ਆਪਣੀ ਆਵਾਜ਼ ਗੂੰਗੇ ਬਹਿਰੇ ਕੰਨਾਂ ਤੱਕ ਪਹੁੰਚਾਈ ਜਾਵੇ ਜੀ। ਤਾਂ ਜਿਹੜਾ ਤੁਹਾਡਾ ਪਹਿਲਾ ਸਵਾਲ ਸੀ, ਇੱਕ ਵਾਰੀ ਅਸ਼ਵਿੰਦਰ ਜੀ ਰਿਪੀਟ ਕਰੋਗੇ ਕੀ ਸੀ ਜੀ? ਕਾਲਰ ਨੇ ਪੁੱਛਿਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਖਿਲਾਫ ਜਿਨ੍ਹਾਂ ਨੇ ਕਾਰਵਾਈ ਦਿੱਤੀ ਸੀ, ਟੈਸਟੀਮੋਨੀ ਦਿੱਤੀ ਸੀ ਕੋਰਟ ਦੇ ਵਿੱਚ, ਉਹ ਕਿਸ ਪਾਰਟੀ ਦੇ ਸੀਗੇ? ਕਾਂਗਰਸੀ ਸੀਗੇ, ਅਕਾਲੀ ਸੀਗੇ, ਆਰਐਸਐਸ ਦੇ ਸੀਗੇ? ਇੱਥੇ ਮੈਂ ਇੱਕ ਗੱਲ ਕਹਾਂਗਾ ਜੀ, ਜਿਹੜਾ ਨੇ ਗਵਾਹੀ ਦਿੱਤੀ ਸੀ ਉਸ ਟਾਈਮ ਆਰਐਸਐਸ, ਜਿਹੜੇ ਜਦੋਂ ਹਿੰਦੂਆਂ ਦੀ ਬੜੀ ਕੱਟੜਪੰਥੀ ਪਾਰਟੀ ਕਿਹਾ ਜਾ ਰਿਹਾ, ਆਰਐਸਐਸ ਉਸ ਟਾਈਮ ਤਾਂ ਐਗਜ਼ਿਸਟੈਂਸ ਦੇ ਵਿੱਚ ਨਹੀਂ ਸੀ। ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਡਾਇਰੈਕਟਲੀ ਕੋਈ ਗਵਾਹੀ ਨਹੀਂ ਦਿੱਤੀ। ਬਾਕੀ ਜੇ ਅਸੀਂ ਅਕਾਲੀਆਂ ਦੀ ਗੱਲ ਕਰੀਏ ਤਾਂ ਸੱਚ ਪੁੱਛੋ ਤਾਂ ਜਿਹੜਾ ਭਾਈ ਸਾਹਿਬ ਦਾ ਸਵਾਲ ਹੈ, ਸਵਾਲ ਇਸ ਬੇਸ 'ਤੇ ਗਲਤ ਹੈ ਕਿ ਅੱਜ ਦੇ ਤਰੀਕ ਦੇ ਵਿੱਚ ਕਿਸੇ ਬਾਰੇ ਇਹ ਕੱਢਣਾ ਕਿ ਕਿਹੜਾ ਅਕਾਲੀ ਹੈ ਅਤੇ ਕਿਹੜਾ ਕਾਂਗਰਸੀ ਹੈ। ਦੇਖਿਆ ਜਾਵੇ ਤਾਂ ਅਕਾਲੀ ਵੀ ਸਾਰੇ ਕਾਂਗਰਸ 'ਚੋਂ ਗਏ ਨੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਦੀ ਹਿਸਟਰੀ ਚੱਕ ਕੇ ਦੇਖ ਲਓ, ਚਾਹੇ ਕਿਸੇ ਹੋਰ ਦੀ, ਪੁਰਾਣੀ ਪਾਰਟੀ ਹੀ ਆਪਣੀ ਕਾਂਗਰਸ ਸੀਗੀ। ਔਰ ਜੇ ਅੱਜ ਪੰਜਾਬ ਖਮਿਆਜਾ ਭੁਗਤ ਰਿਹਾ ਹੈ ਕਿ ਜਿਹਦੇ ਕਰਕੇ ਪੰਜਾਬੀ ਭਾਸ਼ਾ ਵੀ ਕਿਸੇ ਪੰਜਾਬ ਨੂੰ ਡਿਵਾਈਡ ਕਰਕੇ ਹਰਿਆਣਾ ਬਣਾ ਦਿੱਤਾ ਗਿਆ, ਕੱਟਤਾ ਗਿਆ, ਉਹ ਵੀ ਮੈਂ ਕਹਿੰਦਾ ਉਹਦਾ ਉਹ ਵੀ ਗਲਤੀ ਅਕਾਲੀਆਂ ਦੀ ਹੈ, ਕਿਉਂਕਿ ਅਸੀਂ ਇੱਕ ਸੂਬੇ ਨੇ ਛੋਟਾ ਕਰ ਲਿਆ ਆਪਣੇ, ਸਿਰਫ ਇਸ ਕਰਕੇ ਕਿ ਸਿਰਫ ਸਾਡੀ ਇੱਕ ਰੀਜਨਲ ਪਾਰਟੀ ਸਰਕਾਰ ਬਣੇ। ਜਿਹੜੀ ਗਵਾਹੀ ਦੇਣ ਵਾਲੇ ਦੀ ਗੱਲ ਹੈ ਭਾਈ ਸਾਹਿਬ, ਉਹ ਗਵਾਹੀ ਦੇਣ ਵਾਲੇ ਜਿੰਨੇ ਵੀ ਸੀਗੇ, ਮੈਂ ਉਹਨਾਂ ਨੂੰ ਗਰਦਾਰ ਕਹਿੰਦਾ, ਉਹ ਕਿਸੇ ਪਾਰਟੀ ਨਾਲ ਬਿਲੋਂਗ ਨਹੀਂ ਰੱਖਦੇ ਸੀ। ਮੁੜ ਕੇ ਕੋਈ ਕਿਸੇ ਪਾਰਟੀ ਨੂੰ ਜੁਆਇਨ ਕਰ ਲਵੇ, ਉਸ ਪਾਰਟੀ ਨੂੰ ਬਦਨਾਮ ਕਰਨ ਵਾਲੀ ਗੱਲ ਹੋ ਸਕਦੀ ਹੈ, ਬਟ ਡਾਇਰੈਕਟਲੀ ਉਹ ਸਾਰੇ ਗਰਦਾਰ ਸੀ, ਦੇਸ਼ ਦੇ ਗਰਦਾਰ ਸੀ, ਜਿਹੜੇ ਸਾਨੂੰ ਟਾਈਮ ਟੂ ਟਾਈਮ ਸਾਡੇ ਗਰਦਾਰ ਆਉਂਦੇ ਰਹੇ ਨੇ, ਜਿਹੜੇ ਗੁਰੂ ਸਾਹਿਬਾਂ ਦੇ ਟਾਈਮ ਤੇ ਵੀ ਸੀ,
ਜਿਹਨਾਂ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਬਾਰੇ ਕੀਤੇ ਲਾਲੂ ਬਾਹਮਣ ਜਿਹਨੂੰ ਕਹਿੰਦੇ ਆ ਜਿਹੜੇ ਗੁਰੂ ਸਾਹਿਬ ਜਿਹੜੇ ਛੋਟੇ ਸਾਹਿਬਜ਼ਾਦਿਆਂ ਬਾਰੇ ਸੂਹ ਦਿੱਤੀ ਸੀਗੀ ਸਰਹਿੰਦ ਦੇ ਨਵਾਬ ਨੂੰ ਕਹਿੰਦੇ ਸ਼ੇਰਾਂ ਦੇ ਕੇਸ ਦੇ ਵਿੱਚ ਆਪਣੀ ਜਗੀਰਾਂ ਲੈਣ ਦੇ ਲਈ ਜਿਹੜੇ ਸੀਗੇ ਮੁਖਵਰ ਉਹ ਬਣਦੇ ਰਹੇ ਨੇ ਬਣਦੇ ਮੇਰਾ ਖਿਆਲ ਆ ਕਿ ਜਦ ਤੱਕ ਪੂਰਾ ਸਮਾਜਵਾਦ ਨਹੀਂ ਆ ਜਾਂਦਾ ਬਿਲਕੁਲ ਬਿਲਕੁਲ ਸੁਖਵਿੰਦਰ ਸਿੰਘ ਸੰਘਾ ਜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਪਰਿਵਾਰ ਦੇ ਡਾਇਰੈਕਟ ਡਿਸੈਂਡੈਂਟ ਸਾਡੇ ਨਾਲ ਜੁੜੇ ਹਨ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਸੁਖਵਿੰਦਰ ਜੀ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਤੁਹਾਡੀ ਕਾਲਾਂ ਜ਼ਰੂਰ ਚੁੱਕਾਂਗੇ ਲਾਈਵ ਤੁਹਾਡੇ ਨਾਲ ਅੱਜ ਇਸ ਸ਼ਹੀਦੀ ਦਿਵਸ 'ਤੇ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਅਤੇ ਸ਼ਹੀਦੀ ਪਰਿਵਾਰ ਤੋਂ ਸਾਡੇ ਨਾਲ ਜੁੜੇ ਹਨ ਸਾਡੇ ਗੈਸਟ ਤੁਸੀਂ ਵੀ ਆਪਣੀ ਗੱਲ ਰੱਖ ਸਕਦੇ ਹੋ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਹੋ ਰਹੀ ਹੈ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸਾਡੇ ਨਾਲ ਜੁੜੇ ਹਨ ਸੁਖਵਿੰਦਰ ਸਿੰਘ ਸੰਘਾ ਜੀ ਪੰਜਾਬ ਤੋਂ ਸੁਖਵਿੰਦਰ ਜੀ ਤੁਹਾਡਾ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਸੁਖਵਿੰਦਰ ਜੀ ਮੈਂ ਯੂ ਨੋ ਇਸ ਪ੍ਰੋਗਰਾਮ ਦੀ ਐਂਡਿੰਗ ਦੇ ਵਿੱਚ ਤੁਹਾਡੇ ਨਾਲ ਕੁਛ ਇਹ ਚੀਜ਼ਾਂ ਡਿਸਕਸ ਕਰਨਾ ਚਾਹੁੰਦੀ ਕਿ ਅਗਰ ਆਪਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਲੈਗੇਸੀ ਉਹਨਾਂ ਦੀ ਜੋ ਸੋਚ ਸੀਗੀ ਉਹਨੂੰ ਅਗਰ ਇਸ ਵੇਲੇ ਅਜਮਾਉਣਾ ਹੋਏ ਖਾਸ ਕਰਕੇ ਸਾਡੀ ਜੋ ਯੂਥ ਹੈ ਜਿਸ ਤਰ੍ਹਾਂ ਇੱਕ ਕਾਲਰ ਨੇ ਵੀ ਪੁੱਛਿਆ ਅਗਰ ਯੂਥ ਅੱਜ ਦੀ ਡੇਟ ਦੇ ਵਿੱਚ ਇਸ ਤਰ੍ਹਾਂ ਦੀ ਕਿਤਾਬਾਂ ਪੜ੍ਹਦੀ ਹੈ ਜਾਂ ਯੂ ਨੋ ਬਾਰਡਰਾਂ 'ਤੇ ਅਗਰ ਉਹਨਾਂ ਨੇ ਇਨਕਲਾਬ ਦਾ ਕੋਈ ਪੋਸਟਰ ਲਗਾਇਆ ਹੁੰਦਾ ਅਤੇ ਉਹਨਾਂ ਨੂੰ ਇੱਕਦਮ ਲੇਬਲ ਕੀਤਾ ਜਾਂਦਾ ਕਿ ਇਹ ਤਾਂ ਕੌਮਰੇਡ ਹੈ ਇਹ ਤਾਂ ਇਹੋ ਜਿਹਾ ਹੈ ਉਹੋ ਜਿਹਾ ਹੈ ਨਾ ਅਤੇ ਕਿਤੇ ਨਾ ਕਿਤੇ ਉਹ ਯੂਥ ਨੂੰ ਵੀ ਡਿਸਕਰੇਜਮੈਂਟ ਹੁੰਦੀ ਹੈ ਕਿ ਇਹ ਲੇਬਲਸ ਤਾਂ ਅੱਜ ਦੀ ਡੇਟ ਦੇ ਵਿੱਚ ਕੋਈ ਚੰਗੀ ਚੀਜ਼ ਨਹੀਂ ਹੈਗੀ ਹੈ ਨਾ ਖਾਸ ਕਰਕੇ ਅਗਰ ਆਪਾਂ ਹੁਣ ਥੋੜ੍ਹੇ ਜਿਹੇ ਵੈਸਟਰਨ ਸਾਈਡ 'ਤੇ ਦੇਖੀਏ ਇੱਥੇ ਅਮੈਰੀਕਾ ਕੈਨੇਡਾ UK ਕਮਿਊਨਿਸਟ ਜਾਂ ਕਾਮਰੇਡ ਨੂੰ ਕੋਈ ਚੰਗੀ ਤਰੀਕੇ ਨਾਲ ਨਹੀਂ ਵੇਖਿਆ ਜਾਂਦਾ ਬਟ ਅਗਰ ਯੂਥ ਨੇ ਉਸ ਚੀਜ਼ ਤੋਂ ਸਿੱਖਣਾ ਹੋਏ ਕਿ ਅਗਰ ਤੁਹਾਡੇ ਹੱਕ ਨੂੰ ਕੋਈ ਮਾਰ ਰਿਹਾ ਤੁਹਾਡੇ ਹੱਕ 'ਤੇ ਕੋਈ ਆਪਣੀ ਨਾਜਾਇਜ਼ ਹੱਕ ਜਮਾ ਰਿਹਾ ਅਤੇ ਕੀ ਟੀਚਾ ਲੈ ਸਕਦੇ ਹਾਂ ਆਪਾਂ ਉਸ ਟਾਈਮ ਤੋਂ ਜਿਸ ਤਰ੍ਹਾਂ ਸਰਦਾਰ ਸ਼ਹੀਦ ਭਗਤ ਸਿੰਘ ਜੀ ਨੇ ਆਪਣੀ ਪੜ੍ਹਾਈ ਦੇ ਵਿੱਚ ਆਪਣੇ ਐਕਸਪੀਰੀਅੰਸ ਦੇ ਵਿੱਚ ਲਿੱਤਾ ਸੀ ਅਸ਼ਮਿਤਾ ਜੀ ਮੈਂ ਇਹਦੇ ਬਾਰੇ ਮੈਂ ਇਹੀ ਗੱਲ ਕਹਿ ਸਕਦਾ ਕਿ ਜਿਹੜੀ ਇਨਕਲਾਬ ਹੈ ਇਨਕਲਾਬ ਦੀ ਸੋਚ ਦੀ ਅੱਜ ਲੋੜ ਹੈ ਉਸ ਟਾਈਮ ਵੀ ਦੇਖਿਆ ਜਾਵੇ ਜੇ ਅਸੀਂ ਗੱਲ ਕਰੀਏ ਕਿ ਇਸ ਪਾਸੇ ਮਹਾਤਮਾ ਗਾਂਧੀ ਉਹਨਾਂ ਦੇ ਨਾਲ ਵਾਲੇ ਮੂਵਮੈਂਟ ਚੱਲ ਰਹੇ ਸੀ ਦੂਜੇ ਪਾਸੇ ਇਨਕਲਾਬੀਆਂ ਦੀ ਮੂਵਮੈਂਟ ਚੱਲੀ ਜਿਹੜੀ ਪੰਜਾਬ ਔਰ ਬੰਗਾਲ 'ਚ ਚੱਲੀ ਔਰ ਇਸ ਮੂਵਮੈਂਟ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ ਇੱਕ ਅੱਛੇ ਸਕਾਲਰਸ ਚਾਹੇ ਉਹ ਸਰਦਾਰ ਅਜੀਤ ਸਿੰਘ ਜੀ ਸੀ ਸ਼ਹੀਦ ਭਗਤ ਸਿੰਘ ਦੇ ਚਾਚਾ ਜੀ ਜਾਂ ਉਹਦੇ ਫਾਦਰ ਸਾਹਿਬ ਸੀ ਸਰਦਾਰ ਕਿਸ਼ਨ ਸਿੰਘ ਜੀ ਜਾਂ ਸਰਦਾਰ ਆਪਣੇ ਲਾਲਾ ਲਾਜਪਤ ਰਾਏ ਜੀ ਸੀ ਉਹਨਾਂ ਮਤਲਬ ਕਿ ਭਗਤ ਸਿੰਘ ਉਹਨਾਂ ਦੇ ਚੀਜ਼ਾਂ ਪੜ੍ਹੀਆਂ ਤਾਂ ਭਗਤ ਸਿੰਘ ਉਹਨਾਂ ਦੇ ਵਿੱਚ ਪੁਆਇੰਟ ਕੱਢ ਕੇ ਅੱਗੇ ਰੱਖੇ ਪੜ੍ਹਨ ਵਾਲੀ ਭਗਤ ਸਿੰਘ ਦੀ ਜੇਲ੍ਹ ਪੈ ਰਹੀ ਹੈ ਕਾਫ਼ੀ ਕੁਛ ਚੀਜ਼ਾਂ ਸਾਡੀਆਂ ਵੈਨਿਸ਼ ਕਰਤੀਆਂ ਜਾਂ ਉਦੋਂ ਅੰਗਰੇਜ਼ ਸਰਕਾਰ ਨੇ ਉਹਨਾਂ ਦੀ ਲਿਖੀਆਂ ਕਿਤਾਬਾਂ ਗਾਇਬ ਕਰਤੀਆਂ ਜਿਹੜੀਆਂ ਉਹਨਾਂ ਜੇਲ੍ਹ ਦੇ ਵਿੱਚ ਲੈ ਕੇ ਲਿਖੀਆਂ ਸੀ ਕੁਛ ਦੁਰਲਭ ਡਾਕੂਮੈਂਟ ਹੈਗੇ ਨੇ ਜਿਹੜੇ ਪਬਲਿਸ਼ ਵੀ ਗੱਲ ਮੁੱਦਾ ਇਹੀ ਆਉਂਦਾ ਕਿ ਅਸੀਂ ਜਦੋਂ ਇਨਕਲਾਬੀ ਸੋਚ ਨੂੰ ਪੜ੍ਹਦੇ ਹਾਂ ਤਾਂ ਸਾਨੂੰ ਪੜ੍ਹਨ ਤੋਂ ਰੋਕਿਆ ਜਾਂਦਾ ਦਬਾਇਆ ਜਾਂਦਾ ਆਲ ਓਵਰ ਵਰਲਡ ਦੇ ਵਿੱਚ ਉਹਦਾ ਰੀਜ਼ਨ ਇਹੀ ਆ ਕਿ ਨਾਮ ਦੀ ਡੈਮੋਕ੍ਰੇਸੀ ਆ ਗਈ ਆ ਕਾਫ਼ੀ ਹੱਦ ਤੱਕ ਸਾਡੇ ਫੇਵਰ 'ਚ ਕਾਨੂੰਨ ਵੀ ਹੈਗੇ ਆ ਪਰ ਜਦੋਂ ਅਸੀਂ ਗੱਲ ਸੰਪੂਰਨ ਹੱਕਾਂ ਦੀ ਕਰਦੇ ਹਾਂ ਮੈਂ ਸਪੈਸ਼ਲੀ ਆਪਣੇ ਏਸ਼ੀਆ ਦੇ ਵਿੱਚੋਂ ਸਿਸਟਮ ਇੰਡੀਆ 'ਚ ਬੈਠਾ ਗੱਲ ਕਰ ਰਿਹਾ ਤਾਂ ਸਾਨੂੰ ਦਬਾਇਆ ਜਾਂਦਾ ਸਪਰੈਸ ਕੀਤਾ ਜਾਂਦਾ ਪੂਰੇ ਹੱਕ ਨਹੀਂ ਮਿਲਦੇ ਜੀ ਕਾਫ਼ੀ ਹੱਦ ਤੱਕ ਯੂਰਪ ਦੇ ਵਿੱਚ ਔਰ USA ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਕਾਫ਼ੀ ਹੱਦ ਤੱਕ ਇੰਪਰੂਵਮੈਂਟਸ ਆ ਚੁੱਕੀਆਂ ਨੇ ਰਿਫੋਰਮਸ ਹੋ ਚੁੱਕੇ ਨੇ ਮਿਨੀਮਮ ਵੇਜਿਸ ਐਕਟ ਹੈਗਾ ਆ ਗੱਲ ਇਨਕਲਾਬ ਦੀ ਗੱਲ ਕਿਉਂ ਆਉਂਦੀ ਜਦੋਂ ਮਿਨੀਮਮ ਵੇਜਿਸ ਹੀ ਨਹੀਂ ਪ੍ਰੋਪਰ ਮਿਲਦੇ ਗਵਰਮੈਂਟ ਦੀਆਂ ਫੈਸਿਲਿਟੀਜ਼ ਹੀ ਨਹੀਂ ਪ੍ਰੋਪਰ ਮਿਲਦੀਆਂ ਔਰ ਟੈਕਸ ਜਿਹੜੇ ਤੁਸੀਂ ਪੇ ਕਰਨ ਵਾਲਾ ਕਲਾਸ ਆ ਸਿਰਫ ਉਸ ਕਲਾਸ ਨੂੰ ਛੱਡ ਕੇ ਜਾਂ ਬਾਕੀ ਜਿਹੜੇ ਟੈਕਸ ਪੇ ਨਹੀਂ ਕਰਦੇ ਟੈਕਸੀ ਚੋਰੀ ਕਰਦੇ ਨੇ ਔਰ ਟੈਕਸੀ ਚੋਰੀ ਅਸੀਂ ਸੱਚ ਪੁੱਛੋ ਤਾਂ ਜੇ ਅਸੀਂ ਇੰਡੀਅਨ GDP ਦੀ ਗੱਲ ਕਰੀਏ ਤਾਂ ਇੰਡੀਅਨ GDP ਦੇ ਵਿੱਚ ਵੀ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਪਹਿਲਾਂ ਐਗਰੀਕਲਚਰ ਕਲਾਸ ਹੀ ਆਉਂਦੀ ਹੈ ਆਫਟਰ ਦੈਟ ਸਰਵਿਸ ਕਲਾਸ ਹੀ ਆਉਂਦੀ ਹੈ ਉਸ ਤੋਂ ਬਾਅਦ ਬਿਜ਼ਨਸ ਕਲਾਸ ਆਉਂਦੀ ਹੈ ਬਿਲਕੁਲ ਔਰ ਸਭ ਤੋਂ ਜ਼ਿਆਦਾ ਟੈਕਸ ਚੋਰੀ ਵੀ ਜਿਹੜੀ ਹੈਗੀ ਉਹ ਬਿਜ਼ਨਸ ਕਲਾਸ ਕਰ ਰਹੀ ਹੈ ਬਿਲਕੁਲ ਜੇ ਵਰਡ ਸੈਨੈਰੀਓ ਦੇਖ ਲਿਆ ਜਾਵੇ ਤਾਂ ਵਰਡ ਸੈਨੈਰੀਓ ਵੀ ਇਹੀ ਹੈ ਕਿ ਜਿਹੜੀ ਸਰਮਾਏਦਾਰ ਆ ਜਾਂ ਅਮੀਰ ਬੰਦਾ ਅਮੀਰ ਹੋ ਰਿਹਾ ਗਰੀਬ ਬੰਦਾ ਗਰੀਬ ਹੋ ਰਿਹਾ
ਇੰਟਰਨੈਸ਼ਨਲ ਲੈਵਲ ਤੇ ਵੀ ਚੱਲੀਏ, ਇੰਡੀਆ ਲੈਵਲ ਤੇ ਵੀ ਇਹੀ ਹੈ। ਔਰ ਜਿਹੜੇ ਕਾਨੂੰਨ ਬਣਾਏ ਜਾ ਰਹੇ ਇਹ ਵੀ ਕੁਛ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਬਣਾਏ ਜਾ ਰਹੇ ਕਿ ਜਿਹੜਾ ਕੁਛ ਫਰਮਸ ਹੈਗੀਆਂ ਉਹਨਾਂ ਨੂੰ ਉਮੀਦ ਕਰਤਾ ਜਾਵੇ, ਕਿਸਾਨ ਜਿਹੜਾ ਹੈਗਾ ਉਹਦਾ ਗਲਾ ਘੁੱਟਤਾ ਜਾਵੇ। ਜੀ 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 ਉਹਦਾ ਔਰ ਮੈਂ ਉਸੀ ਮੁੱਦੇ ਥੋੜ੍ਹੇ ਇਹਨੂੰ ਹੋਰ ਡੈਪਥ ਜਾਂਦੇ ਹੋਏ ਕਿ ਸਾਡੇ ਲਈ ਇਸ ਟਾਈਮ ਜਿਹੜਾ ਅਸੀਂ ਲਿਟਰੇਚਰ ਆ, ਲਿਟਰੇਚਰ ਤੋਂ ਆਜ਼ਾਦੀ ਤੋਂ ਬਾਅਦ ਇੰਡੀਆ ਦੇ ਵਿੱਚ ਇਸ ਚੀਜ਼ ਨੂੰ ਦੂਰ ਕੀਤਾ ਗਿਆ। ਕਾਫੀ ਸਾਲਾਂ ਤੱਕ ਇੱਕ ਗਰਦਾਰੀ ਜਿਹੜੀ ਕਾਂਗਰਸ ਨੇ ਕੀਤੀ ਸੀ, ਮੈਂ ਜਿਹਦੇ ਬਾਰੇ ਦੱਸਣਾ ਚਾਹਾਂਗਾ ਕਿ ਜਦੋਂ ਭਾਰਤ ਆਜ਼ਾਦ ਹੋਇਆ, ਭਾਰਤ ਆਜ਼ਾਦ ਹੋਣ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਜਿੰਨੇ ਵੀ ਰੈਵੋਲਿਊਸ਼ਨਰੀਸ ਨੇ, ਇਨਕਲਾਬੀ ਨੇ, ਇਹਨਾਂ ਨੂੰ ਕੋਈ ਫੈਸਿਲਿਟੀ ਨਹੀਂ ਦਿੱਤੀ ਜਾਏਗੀ, ਕੋਈ ਜ਼ਗੀਰ, ਕੋਈ ਪ੍ਰੋਪਰਟੀ, ਕੋਈ ਜੋਬ ਕੁਛ ਨਹੀਂ ਦਿੱਤਾ ਜਾਏਗਾ। ਜਿਹੜੇ ਬੰਦੇ ਨੇ ਕਾਂਗਰਸ ਜੁਆਇਨ ਕਰ ਗਏ 1947 ਦੇ ਵਿੱਚ, ਉਹਨਾਂ ਨੂੰ ਕੋਈ MLA ਮਿਲ ਗਿਆ ਜਾਂ ਕੋਈ MP ਬਣ ਗਿਆ ਜਾਂ ਕੋਈ ਫੈਸਿਲਿਟੀ ਮਿਲ ਗਈ। ਜਿਹੜੇ ਇਨਕਲਾਬੀ ਸੋਚ ਦੇ ਉੱਤੇ ਰਹੇ ਕਿ ਅਸੀਂ ਦੇਸ਼ ਦੇ ਬਾਰੇ ਸੋਚਣਾ, ਹਾਲੇ ਦੇਸ਼ 'ਚ ਹੋਰ ਰੈਵੋਲਿਊਸ਼ਨ ਦੀ ਲੋੜ ਆ ਜਾਂ ਹੋਰ ਦੇਸ਼ ਨੂੰ ਸੋਧਣ ਦੀ ਲੋੜ ਹੈ, ਉਹ ਵਿਚਾਰੇ ਸਟਰਗਲ ਕਰਦੇ ਰਹੇ। ਕਿਉਂਕਿ ਅੰਦਰ ਖਾਤੇ ਅੰਗਰੇਜ਼ਾਂ ਨੇ ਜਦੋਂ ਭਾਰਤ ਛੱਡਿਆ ਤਾਂ ਕਾਂਗਰਸ ਨੇ ਸਰਕਾਰ ਤਾਂ ਉਹਨਾਂ ਨੇ ਜਿਹੜੀ ਬਾਗਦੌੜ ਸੀ ਉਹ ਕਾਂਗਰਸ ਗਵਰਨਮੈਂਟ ਨੂੰ ਦਿੱਤੀ ਸੀ, ਜਿਹੜੀ ਕਾਂਗਰਸ ਚਲਾ ਰਹੀ ਸੀ, ਜਿਹੜੀ ਵੀ ਸੁਪਰ ਜਵਾਹਰ ਲਾਲ ਨਹਿਰੂ ਦੀ ਫੈਮਿਲੀ ਸੀ ਜਾਂ ਮਹਾਤਮਾ ਗਾਂਧੀ ਹੋਣੀ ਸੀ, ਜੋ ਵੀ ਸੀ, ਉਹਦੇ ਉਸ ਸੋਚ ਨੇ ਇਨਕਲਾਬੀਆਂ ਦੀ ਸੋਚ ਨੂੰ ਦੱਬਿਆ, ਸੁਪਰੈਸ ਕੀਤਾ ਔਰ ਇੰਨਾ ਕੁ ਦੱਬ ਦਿੱਤਾ ਕਿ ਅੱਜ ਭਾਰਤ ਦੇ ਇਤਿਹਾਸ ਦੇ ਵਿੱਚ ਸਿਰਫ ਭਗਤ ਸਿੰਘ ਹੋਣਾ ਬਾਰੇ ਦੋ ਤਿੰਨ ਗੱਲਾਂ ਪਤਾ ਨੇ ਕਿ ਹੱਥ 'ਚ ਪਿਸਤੌਲ ਹੈ, ਬੰਬ ਸਿੱਟਦੇ ਪਏ ਨੇ ਜਾਂ ਪਗੜੀ ਬੰਨ੍ਹੀ ਹੋਈ ਹੈ ਜਾਂ ਬਾਤੋ ਰੰਗੀ ਰੰਗ ਦੇ ਬਸੰਤੀ ਚੋਲ ਆ। ਜਿਹੜੀ ਉਹਨਾਂ ਦੀ ਸੋਚ ਦੀਆਂ ਗੱਲਾਂ, ਜਿਹੜੀ ਇਨਕਲਾਬੀ ਸੋਚ ਦੀਆਂ ਗੱਲਾਂ ਕਿ ਭਗਤ ਸਿੰਘ ਬਣਨ ਦੇ ਪਿੱਛੇ ਮੇਕਿੰਗ ਆਫ ਦੀ ਭਗਤ ਸਿੰਘ ਕੀ ਹੈ, ਉਹਦੇ ਪਿੱਛੇ ਕਿੰਨੇ ਇਨਕਲਾਬੀਆਂ ਦਾ ਲਿਟਰੇਚਰ, ਉਹਨਾਂ ਦੇ ਚਾਚਾ ਜੀ ਦੀ ਕੁਰਬਾਨੀਆਂ, ਫਾਦਰ ਸਾਹਿਬ ਦੀਆਂ ਕੁਰਬਾਨੀਆਂ, ਇਹਨਾਂ ਨੂੰ ਸਾਰਿਆਂ ਨੂੰ ਨਜ਼ਰ ਅੰਦਾਜ਼ ਕਰਤਾ ਗਿਆ। ਸਿਰਫ ਕੀ ਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਸਿਰਫ 23 ਮਾਰਚ ਨੂੰ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਪੁਸ਼ਪ ਅਰਪਿਤ ਕਰ ਦਿੱਤੇ ਜਾਂਦੇ ਨੇ, ਬਸ ਸਾਲ 'ਚ 2 ਦਿਨ ਯਾਦ ਰੱਖਿਆ ਜਾਂਦਾ। ਔਰ ਭਗਤ ਸਿੰਘ ਹੋਣਾ ਵਰਗਾ ਜਿਹੜਾ ਯੂਥ ਆਈਕੋਨ ਹੈ, ਔਰ ਅੱਜ ਦੀ ਤਰੀਕ ਦੇ ਵਿੱਚ ਕਿਉਂਕਿ ਚਲੋ ਉਹ ਬਣ ਗਏ, ਉਹ ਜੋ ਹੈ ਉਹ ਇੱਕ ਰੱਬ ਆ, ਜੇ ਉਹ ਨਾ ਹੁੰਦੇ ਤਾਂ ਸ਼ਾਇਦ ਅੱਜ ਸਾਡੇ ਕੋਲ ਅਸੀਂ ਗੱਲ ਕਰਨ ਲਈ ਜਾਂ ਯੂਥ ਕੋਲ ਅੱਜ ਅੰਦੋਲਨ ਕਰਨ ਦੇ ਲਈ ਵੀ ਇੱਕ ਇੰਡੀਅਨ ਆਈਕੋਨ ਨਹੀਂ ਹੋਣਾ ਸੀ ਕਿ ਜੋ ਉਹ ਚੀਜ਼ ਸੀ, ਕਿਉਂਕਿ ਇੱਕ ਸੰਪੂਰਨ ਇੰਸਟੀਟਿਊਸ਼ਨ ਸੀ। ਉਹਨਾਂ ਦੀ ਜਿਸ ਚੀਜ਼ ਨੂੰ ਮਰਜ਼ੀ ਚੱਕ ਕੇ ਦੇਖ ਲਈਏ, ਉਹਦੀ ਜੇਲ੍ਹ ਡਾਇਰੀ ਵੱਲੋਂ ਹਰ ਪੰਨੇ ਦੇ ਉੱਤੇ ਹਰ ਲਾਈਨ ਨੂੰ ਤੁਸੀਂ 10-10 ਵਾਰੀ ਪੜ੍ਹੋ ਤਾਂ ਕੁਛ ਨਾ ਕੁਛ ਸਮਝ ਆਉਂਦਾ। ਇੱਥੇ ਮੈਂ ਸਮਾਜਵਾਦ ਆ ਗਿਆ ਤਾਂ ਫਿਰ ਉਸ ਤੋਂ ਬਾਅਦ ਕੋਈ ਐਸੀ ਚੀਜ਼ ਔਖੀ ਨਹੀਂ ਹੁੰਦੀ ਕਿ ਹਾਂ ਕਿ ਉਸ ਤੱਕ ਪਹੁੰਚਣਾ ਔਖਾ। ਉਹਨਾਂ ਨੇ ਵੀ ਇੱਕ ਲੜਾਈ ਲੜੀ ਸੀ ਤਾਂ ਲੜਾਈ ਲੜਨ ਤੋਂ ਉਹਨਾਂ ਨੇ ਕਿਹਾ ਸੀ ਸੰਪੂਰਨ ਆਜ਼ਾਦੀ ਬਾਕੀ ਹੈ। ਜਦੋਂ ਉਹਨਾਂ ਨੂੰ ਫਾਂਸੀ ਤੋਂ ਪਹਿਲਾਂ ਜੇਲ੍ਹ 'ਚ ਉਹਨਾਂ ਨੇ ਆਪਣੇ ਫੈਮਿਲੀ ਨਾਲ ਵੀ ਗੱਲ, ਲੇਕਿਨ ਭਾਰਤ ਆਜ਼ਾਦ ਹੋ ਜਾਏਗਾ, ਜ਼ਰੂਰ ਆਜ਼ਾਦ ਹੋ ਜਾਏਗਾ ਕੁਛ ਸਾਲਾਂ 'ਚ, ਪਰ ਸੰਪੂਰਨ ਆਜ਼ਾਦੀ ਦੀ ਲੜਾਈ ਹਾਲੇ ਬਾਕੀ ਹੈ। ਔਰ ਅੱਜ ਉਹਨਾਂ ਦੀ ਸ਼ਹਾਦਤ ਤੋਂ 90 ਸਾਲ ਬਾਅਦ ਪੂਰਾ ਦਿਖਦਾ ਪਿਆ ਕਿ ਗੱਲ ਸਹੀ ਹੈ ਕਿ ਸੰਪੂਰਨ ਆਜ਼ਾਦੀ ਦੀ ਲੜਾਈ ਹਾਲੇ ਵੀ ਬਾਕੀ ਹੈ। ਜੇ ਉਹ ਸਾਡੇ ਆਪਣੇ ਹੁੰਦੇ ਜਿਹੜੇ ਪਾਰਲੀਮੈਂਟ 'ਚ ਬੈਠੇ, ਕੀ ਉਹ ਸਾਡਾ ਦਰਦ ਨਾ ਦੇਖਦੇ? ਮੈਂ ਦਰਦ ਇਕੱਲਾ ਪੰਜਾਬੀਆਂ ਦੇ ਨਹੀਂ ਗੱਲ ਕਰ ਰਿਹਾ, ਕੇਰਲਾ ਚਲ ਜਾਓ, ਕਰਨਾਟਕਾ ਚਲ ਜਾਓ, ਤਾਮਿਲਨਾਡੂ ਚਲ ਜਾਓ, ਪੂਰੇ ਭਾਰਤ ਦਾ ਕਿਸਾਨ ਅੱਜ ਗਰੀਬੀ 'ਚ ਦੱਬਿਆ ਹੋਇਆ, ਕਿਸਾਨ ਤੇ ਮਜ਼ਦੂਰ। ਹਾਂਜੀ ਬਿਲਕੁਲ, ਕਿਸਾਨ ਮਜ਼ਦੂਰ, ਭਾਵੇਂ ਉਹ ਦਲਿਤ ਹੋਣ, ਕਿਸੇ ਵੀ ਕਾਸਟ ਦੇ ਹੋਣ, ਸਾਰਿਆਂ ਨੂੰ ਦਬਾਏ ਜਾ ਰਹੇ, ਇੱਕ ਆਵਾਮ ਦਾ ਹੁਣ ਅੰਦੋਲਨ ਬਣ ਚੁੱਕਿਆ। ਸਰ ਕੁਛ ਕਾਲਰ ਸਾਡੇ ਨਾਲ ਜੁੜ ਚੁੱਕੇ, ਉਹਨਾਂ ਦੀ ਵੀ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ? ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ? ਅੰਗਰੇਜ਼ਾਂ ਨੇ ਪੁੱਛਿਆ ਸੀ ਮਹਾਤਮਾ ਗਾਂਧੀ ਜੀ ਕਿ ਇਹਨੂੰ ਫਾਂਸੀ ਦਈਏ ਕਿ ਨਹੀਂ ਜੀ। ਉਹਨੇ ਕਿਹਾ ਸੀ, ਸਾਫ ਕਹਿ ਦਿੱਤਾ ਸੀ ਵੀ ਇਹਨੂੰ ਫਾਂਸੀ ਦੇ ਦਿਓ ਜੀ, ਕਿਉਂਕਿ ਉਹਨੂੰ ਪਤਾ ਸੀ ਜੇ ਫਾਂਸੀ ਨਾ ਹੋਇਆ, ਦੇਸ਼ ਆਜ਼ਾਦ ਹੋ ਗਿਆ ਤੇ ਸਾਨੂੰ ਇਹਨੇ ਫਾਂਸੀ ਕਰ ਦੇਣਾ ਤੇ ਰਾਜ ਕਰ ਲੈਣਾ ਜੀ। ਇਸ ਕਰਕੇ ਮਹਾਤਮਾ ਗਾਂਧੀ ਨੇ ਅੰਗਰੇਜ਼ ਨੂੰ ਪੁੱਛਿਆ ਸੀ, ਡਾਇਰ ਮਾਊਂਟਨ ਨੂੰ, ਕਿ ਹਾਂ ਜੀ ਤੁਸੀਂ ਇਹਨੂੰ ਫਾਂਸੀ ਕਰ ਦਿਓ, ਤਾਂ ਫਾਂਸੀ ਹੋਈ ਸੀ। ਅਗਰ ਉਹ ਚਾਹੁੰਦਾ ਨਾ ਕਰਦੇ ਤਾਂ ਨਾ ਹੋ ਸਕਦੀ ਜੀ ਜੀ, ਪਰ ਉਹਨੇ ਇਹ ਆਪਣਾ
ਰਸਤਾ ਸਾਫ਼ ਕਰ ਦਿਆ ਕਿ ਇਹ ਸਿੱਖਾਂ ਨੇ ਹਿੰਦੁਸਤਾਨ ਨੂੰ ਗੁਲਾਮ ਕਰ ਲੈਣਾ, ਜਿਸ ਕਰਕੇ ਇਹਨੂੰ ਮਾਰ ਦੇਣਾ ਚਾਹੀਦਾ, ਤਾਂ ਹੀ ਅਸੀਂ ਰਾਜ ਕਰ ਸਕਦੇ ਹਾਂ। ਜੇ ਸਿੱਖਾਂ ਦੇ ਹੱਥ ਚਲਾ ਗਿਆ ਹੱਥ, ਅਸੀਂ ਗੁਲਾਮ ਹੀ ਰਹਾਂਗੇ ਸਿੱਖਾਂ। जी जी, थैंक यू सो मच सर कि तुसी ये इतिहास बारे सानू होर थोड़ी जी चीज़ां दसियां, साढ़े नाल सांझी कीतियां। जिस तरह सुखविंदर जी कह रहे सी कि जो गद्दार सीगे वो तो हर एक थां ते इतिहास दे विच पिछे तक सानू वेखन नू मिलदे। कुछ होर कॉलर तो सुन लैंदे। सत श्री अकाल, तुसी ऑन एयर हो। सत श्री अकाल डॉक्टर बाजवा जी, तुसी की कहना चाहोगे? मैं तां जी अज बड़ा बहुत अच्छा प्रोग्राम चलिया और सुखविंदर सिंह ने भी बहुत बहुत डिटेल दसी। मैं अज एक गल दसदा, शायद तुसी पहला कवर ना करके हो। एक उन्होंने 1925 च उन्हां दिनां दे विच जिहड़े लोग इनकलाबी आर्टिकल लिखते सी उन्हां नूं गौरमेंट पढ़ लैंदी सी ब्रिटिश। इन्हां ने एक आर्टिकल अंडर बलवंत सिंह दे नां ते लिखिया सीगा, लिखिया इन्हां ने खुद सी, पर इन्हां ने अपना नां बलवंत सिंह लिखा सी। उहदे विच इन्हां ने इह लिखिया वी जिहड़ी एज 16 तों 25 साल दी एज हुंदी है एक यूथ दी, इह सब तों प्रोडक्टिव एज हुंदी है। इहदे विच इन्नी पावर, करेज, डिटरमीनेशन और दूजा हुंदा जिवें पावर लाइक ए मैड एलीमेंट, पावर लाइक ए स्टॉर्म, बहुत सोहणियां चीज़ां लिखिया। पर मैं उहनूं कट शॉर्ट कर दां और लास्ट उहनां ने इह लिखिया कि जे कोई इंसान इस उम्र दे विच कोई चंगा मेजर अचीवमेंट नहीं करता तो चांसेस हैं कि वह अपनी बाकी जिंदगी च भी कोई बहुत वड्डा हल्लेमार काम नहीं कर सकेगा। सो ये मैनू उन्हां दी चीज बड़ी प्रभावित की, मैनू जी। थैंक यू सो मच डॉक्टर बाजवा, शिकागो तो हमेशा साढ़े नाल जुड़ के सुलझिया हुई गल्लां रखदे आ इस मंच ते। सुखविंदर सिंह संगा जी, शहीदी परिवार तो तुसी डिसेंडेंट हो, शहीद आजम सरदार भगत सिंह जी दे परिवार तो तुसी डिसेंडेंट हो, साढ़े नाल जुड़े। समा सानू इत्थे ज़्यादा इजाजत नहीं दिंदा, बट सर मैं जानदे तुहाडे तो यह जरूर पुछना चाहती हाँ साढ़े सारे दर्शकों लिए, खास करके यूथ लिए, तुसी की कुछ लफ्ज़ अज क्लोजिंग दे विच कहना चाहोगे ताकि उन्होंने भी इंस्पिरेशन मिले जो यूथ शायद अज होर कर सकता है इस अंदोलन दे विच, जो कि जन अंदोलन बन चुके अज दी डेट दे विच। ओदे विच तुसी किस तरह होर इंस्पायर करना चाहोगे यूथ नूं जांदे जांदे? अश्विता जी, जाने जाने मैं एक गल ਔਲਰ ਨੇ ਵੀ ਗੱਲ ਕੀਤੀ ਸੀ ਕਿ ਸ਼੍ਰੀ ਸਰਦਾਰ ਭਗਤ ਸਿੰਘ ਉਹਨਾਂ ਦਾ ਤਾਂ ਉਹਨਾਂ ਦੇ ਸਾਥੀਆਂ ਦਾ ਜਿਹੜਾ ਸੀ ਦੈਟ ਇਜ਼ ਏ ਪੋਲੀਟੀਕਲ ਮਰਡਰ। ਜਿਸ ਤਰ੍ਹਾਂ ਆਪਣੀ ਗੱਲ ਹੋਈ ਸੀ ਸ਼ਮਿਤਾ ਜੀ ਕਿ ਚੰਦਰ ਸ਼ੇਖਰ ਆਜ਼ਾਦ ਜੀ ਜਵਾਹਰ ਲਾਲ ਨਹਿਰੂ ਜੀ ਨੂੰ ਮਿਲਣ ਗਏ ਸੀ ਕਿ ਜਿਹੜੀ ਰਾਊਂਡ ਟੇਬਲ ਮੀਟਿੰਗ ਹੋਣੀ ਹੈ ਮਹਾਤਮਾ ਗਾਂਧੀ ਜੀ ਨੂੰ ਕਿਹਾ ਜਾਵੇ ਕਿ ਇਹਨਾਂ ਨੂੰ ਫਾਂਸੀ ਤੋਂ, ਉਹਨਾਂ ਨੇ ਨਹੀਂ ਮਤਲਬ ਕਹਿਣਾ ਹੈਗਾ ਭਗਤ ਸਿੰਘ ਉਹਨਾਂ ਨੇ ਨਹੀਂ ਰਿਕੁਐਸਟ ਕੀਤੀ ਕਿ ਮੈਂ ਆਪਣੇ ਤੌਰ ਦੇ ਉੱਤੇ ਆਇਆ ਨਹਿਰੂ ਜੀ ਕੋਲ, ਚੰਦਰ ਸ਼ੇਖਰ ਆਜ਼ਾਦ ਜੀ ਗਏ ਕਿ ਉਹਨਾਂ ਨੂੰ ਗਾਂਧੀ ਜੀ ਨੇ ਮੀਟਿੰਗ 'ਚ ਹੋਣਾ ਤਾਂ ਉਹ 'ਚ ਕਿਹਾ ਜਾਵੇ ਕਿ ਫਾਂਸੀ ਸਜ਼ਾ ਨੂੰ ਕਨਵਰਟ ਕੀਤਾ ਜਾਵੇ। ਪਰ ਉਹ ਟ੍ਰਾਇਲ ਜਿਹੜਾ ਸੀਗਾ ਵਨ ਸਾਈਡਡ ਚੱਲਿਆ, ਨਾ ਕੋਈ ਗਵਾਹੀ ਹੋਈ, ਨਾ ਦਲੀਲ ਹੋਈ, ਨਾ ਕ੍ਰੋਸ ਐਗਜ਼ਾਮੀਨੇਸ਼ਨ ਹੋਇਆ, ਔਰ ਇੱਕ ਕਮੇਟੀ ਬਣਾ ਕੇ ਜੇਲ੍ਹ ਦੇ ਵਿੱਚ ਟ੍ਰਾਇਲ ਚੱਲਿਆ, ਨਾ ਕੋਈ ਅਪੀਲ ਸੀ, ਨਾ ਦਲੀਲ ਸੀ, ਵਨ ਸਾਈਡਡ ਸੀ। ਗਵਾਹੀਆਂ ਹੋਈਆਂ, ਗਵਾਹੀਆਂ 'ਚ ਮੁਖਬਰ ਸੀ ਜਿਹੜੇ ਗਰਦਾਰੀ ਵਾਲੇ, ਉਹਨਾਂ ਦੇ ਬੇਸ ਦੇ ਉੱਤੇ ਫਾਂਸੀ ਦਿੱਤੀ ਗਈ। ਡੈਟ ਇਜ਼ ਏ ਪੋਲੀਟੀਕਲ ਮਰਡਰ ਵਨ ਸਾਈਡਡ। ਔਰ ਇਹਦੇ ਵਿੱਚ ਮੈਂ ਇਹ 'ਚ ਕੋਈ ਦੋ ਰਾਏ ਨਹੀਂ ਆਇਆ ਕਿ ਜਿਹੜਾ ਉਹਨਾਂ ਦਾ ਪੋਲੀਟੀਕਲ ਮਰਡਰ ਹੋਇਆ, ਇਹਦੇ ਵਿੱਚ ਆਪਣੇ ਉਸ ਟਾਈਮ ਦੀ ਜਿਹੜੀ ਪੋਲੀਟੀਕਲ ਦੂਜੀਆਂ ਮੂਵਮੈਂਟ ਸੀਗੀਆਂ ਜਿਹੜੀਆਂ ਕਿ ਨਹੀਂ ਦੇਖ ਸਿਖਾਉਂਦੀਆਂ ਸੀ ਇਨਕਲਾਬੀਆਂ ਨੂੰ, ਔਰ ਉਹਨਾਂ ਨੇ ਪੂਰਾ ਆਪਣਾ ਜ਼ੋਰ ਲਾਇਆ। ਜਿਹੜੀ ਸਾਡੇ ਕਾਲਜ ਨੇ ਕਿਹਾ ਗਾ, ਸੱਚ ਹੈ ਕਿ ਮਹਾਤਮਾ ਗਾਂਧੀ ਜੀ ਜੇ ਚਾਹੁੰਦੇ, ਕਿਉਂਕਿ ਉਹ ਅੰਗਰੇਜ਼ ਦੇ ਬਹੁਤ ਕਲੋਜ਼ ਸੀ, ਚਾਹੁੰਦੇ ਤਾਂ ਬਹੁਤ ਕੁਛ ਹੋ ਸਕਦਾ ਸੀ, ਲੇਕਿਨ ਉਹਨੂੰ ਖਤਰਾ ਸੀ ਕਿ ਇਹ ਸੰਪੂਰਨ ਆਜ਼ਾਦੀ ਲੈ ਆਉਣੀ ਇਸ ਬੰਦੇ ਨੇ, ਇਹ ਬੰਦਾ ਇਸ ਮੂਵਮੈਂਟ ਨੂੰ ਇੱਥੇ ਤੱਕ ਲੈ ਆਇਆ, ਇਹ ਸੰਪੂਰਨ ਆਜ਼ਾਦੀ ਆਈ ਖੜੀ। ਉਹ ਬਸ ਇਸੇ ਕਰਕੇ ਕਿ ਦੇਸ਼ ਦਾ ਸਿਸਟਮ ਇਹਦੇ ਚੱਲਦਾ ਰਹੇ ਔਰ ਸਾਡੇ ਕੋਲ ਸਰਮਾਏਦਾਰਾਂ ਦੇ ਹੱਥ 'ਚ ਰਹੇ, ਤਾਂ ਅੱਜ ਅਸੀਂ ਉਹ ਖਮਿਆਜ਼ਾ ਭੁਗਤ ਰਹੇ ਹਾਂ। ਮਤਲਬ ਕਿ ਲੰਮੋ ਨੇ ਖਤਾ ਕੀ ਔਰ ਸਦੀਓ ਨੇ ਸਜ਼ਾ ਪਾਈ ਵਾਲੀ ਗੱਲ ਚੱਲਦੀ ਹੈ। ਰਹੀ ਗੱਲ ਕਿਸਾਨ ਅੰਦੋਲਨ ਦੀ ਔਰ ਅੱਜ ਦੇ ਟਾਈਮ ਦੀ, ਮੈਂ ਮੁੜ ਕੇ ਇਹ ਕਹਿਣਾ ਕਿ ਸਾਨੂੰ ਲੋੜ ਹੈ ਆਪਣਾ ਇਤਿਹਾਸ ਪੜ੍ਹਨ ਦੀ। ਸ਼੍ਰੀ ਸਰਦਾਰ ਭਗਤ ਸਿੰਘ ਉਹਨਾਂ ਨੂੰ ਪੜ੍ਹੋ, ਸੁਭਾਸ਼ ਚੰਦਰ ਬੋਸ ਜੀ ਨੂੰ ਪੜ੍ਹੋ, ਉਹਨਾਂ ਦੀ ਜੀਵਨੀਆਂ ਪੜ੍ਹੋ, ਹੋਰ ਇੰਟਰਨੈਸ਼ਨਲ ਲੈਵਲ ਦੇ ਜਿੰਨੇ ਵੀ ਰੈਵੋਲਿਊਸ਼ਨਰੀ ਹੋਏ ਨੇ ਉਹਨਾਂ ਨੂੰ ਪੜ੍ਹੋ, ਸਮਝੋ, ਔਰ ਸਮਝ ਕੇ ਇੱਕ ਲੀਹ ਜਿਹੜੀ ਸਾਨੂੰ ਸ਼੍ਰੀ ਭਗਤ ਸਿੰਘ ਉਹਨਾਂ ਨੇ ਦਿੱਤੀ ਸੀ ਇੱਕ ਲਾਈਨ ਦੇ ਵਿੱਚ ਕਿ ਇਨਕਲਾਬ ਜਿਹੜਾ ਹੈਗਾ ਕੋਈ
खूनी लड़ाई नहीं, वो बेसिकली हकां दी लड़ाई है जिहदे विच एक हरेक बंदे नूं एक मजदूर नूं उहदा हक मिले। शहीदां दा भगत सिंह होण दा सपना सी कि हरेक हाथ दे विच रोटी होवे, हरेक तन दे उत्ते कपड़ा होवे, हरेक सिर दे उत्ते छत होवे, तां हरेक दे कोल रोजगार होवे। जी ये चीजा उत्ते हो सकदी जो समाजवादी आएगी। और जांदे जांदे एक कैप्टन नाम मैं खत्म करांगा जिहड़ा कैप्टन शहीदां दा भगत सिंह दा बड़ा फेवरेट सी गालिब दा, और जिहड़ा उहनां दी हरेक नोटबुक दे उपर लिखदे सी उह कोराए खलक है गर्दिश में तपिश से मेरी, कोराए खलक है गर्दिश में तपिश से मेरी, मैं वो मजनू हूँ जो जिंदा में भी आजाद रहा, मैं वो मजनू हूँ जो जिंदा में भी आजाद रहा। मीनिंग देयर बाय कि ये सारी कायनात चल रही है, घूम रही है, कि इस करके कि मैं कहना मेरे हिसाब से सारी कायनात घूम रही है, चल रही है, मेरी सोच इन्नी ब्रॉड है, इन्नी ये मेरी, मैं कहना कि कायनात चल रही है, सब कुछ चल रहा, सूर्य चांद तारे चल रहे, मैं कह रहा और कुराए खलक है गर्दिश में तपिश से मेरी, मैं वो मजनू हूँ जो जिंदा में भी आजाद रहा, मैं वो परवाना हाँ जिन्हों जिन्हें मर्जी बेड़ियां पा लो, जिथे मर्जी जकड़ लो, मैं तां भी आजाद रहांगा, मेरी सोच आजाद रहेगी। इस करके दोस्तों अपनी सोच नू आजाद बनाओ, अपनी सोच नू सच्ची सुची बनाओ, राष्ट्रवादी बनाओ, धर्म तो जात पात तो उच्चे उठ के जिहड़ा नारा शहीद सरदार भगत सिंह ने दिता सी इनकलाब का, आओ रल के रल मिल के इस इनकलाब को जिंदा रखिए। जिंदाबाद इनकलाब। सुखविंदर सिंह संघा जी, शहीद आजम भगत सिंह जी दे डायरेक्ट डिसेंडेंट, किन्नी वड्डी गल तुसी इत्थे रख के गए हो इस शो की समाप्ति विच, आपां सारे तुहाडे धन्नवादी हाँ। सर थैंक यू सो मच, तुहाडा तुहाडे परिवार का की तुहाडी कुरबानियां रही हैं, इस परिवार की कोई उहदी देन नहीं दे सकदा अज, बट याद जरूर कर सकते हैं ते सीख सकते हैं उहनां तों, उन लेसनस तो, सोच तो। एक बारी फिर सुखविंदर सिंह संघा जी, थैंक यू सो मच फॉर योर टाइम सर। सत श्री अकाल। जी तो मैं व्यूअर्स नूं जानदे सिर्फ यही कहना चाहती हाँ, सुखविंदर जी दे लफ्ज़ां तो वड्डी कोई गल अज इत्थे नहीं रखनी, मैं शहीद आजम सरदार भगत सिंह जी दे लफ्ज़ां तो उन्हां दी सोच तो कोई वड्डी गल तां पर रख नहीं सकते अज दी डेट दे विच, बट एक गल मैं जरूर कह सकती हाँ तुहानूं, खास करके जो साड़ी यूथ सानू सुन रही है, पढ़ो अपने इतिहास नू, पढ़ो सीखो, भावें कोई भी लेबल उस इतिहास से कोई तुहानू दवे कि ए लेनिन है, मार्क्सिस्ट है, कम्यूनिस्ट है, सोशलिस्ट है, उस चीज़ तो बेफिक्र होकर सारी चीज़ां नू पढ़ो तो अपना ओपीनियन बनाओ, फिर तुसी इस लड़ाई दे विच अपना हिस्सा पा सकते हो, एक सुलझी हुई सोच दे नाल तुसी इस लड़ाई नू लड़ सकते हो। तो ये नाल ही प्रोग्राम की समाप्ति करते हैं, साढ़े लिए कोई क्वेश्चनस कॉमेंट्स कंसर्न जरूर सानू लिख सकते हो, info@justbroadcasting.com, ashmita@justbroadcasting.com, हुन मैनूं दिओ इजाज़त, सत श्री अकाल।